Harjap. From 2021, are you going to be employing non-British nationals in your business? Make sure you comply with the immigration requirements and don't get hit with a hefty fine. GLS Solicitors is led by award-winning solicitor Harjap Bhangal. GLS Solicitors, when the experts need an expert. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਵੈਲਕਮ ਟੂ ਦ ਸ਼ੋ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅੱਜ ਫਰਾਈਡੇ ਆ, ਅੱਜ ਆਪਾਂ ਤੁਹਾਡੇ ਇਮੀਗ੍ਰੇਸ਼ਨ ਦੇ ਸਵਾਲਾਂ ਦੇ ਜਵਾਬ ਦੇਈਦੇ ਆ। 2 ਹਫ਼ਤਿਆਂ ਬਾਅਦ ਆ ਰਿਹਾ ਕਿਉਂਕਿ ਮੈਨੂੰ ਆਪਣੇ ਕੰਮ ਵੀ ਸੀਗੇ ਅਤੇ ਕੰਮ ਥੋੜ੍ਹਾ ਬਿਜ਼ੀ ਹੋ ਗਿਆ ਆ, ਖਾਸ ਤੌਰ 'ਤੇ ਨਿਊਜ਼ ਦੇ ਨਾਲ ਕਿ ਜੀ ਜਿਹੜੇ ਡਿਪੈਂਡੈਂਟ ਬੰਦ ਹੋ ਜਾਣੇ ਅਤੇ ਸਵਿਚਿੰਗ ਬੰਦ ਹੋ ਜਾਣੀ ਆ ਜਨਵਰੀ ਦੇ ਵਿੱਚ। ਹੁਣ ਜਨਤਾ ਨੂੰ ਭਾਜਣਾ ਪਈਆਂ ਆ ਅਤੇ ਜਨਤਾ ਠੱਗ ਬਹੁਤ ਹੋ ਰਹੀ ਆ। ਸੋ ਹਰ ਹਫ਼ਤੇ ਕੋਈ ਨਾ ਕੋਈ ਆਉਂਦਾ ਜੀ ਮੇਰੇ ਕੋਲ। ਅੱਜ ਆਈ ਇੱਕ 18,500 ਨੂੰ ਠੱਗ ਹੋਈ। ਸੋਮਵਾਰ ਆਇਆ ਸੀ ਮੇਰੇ ਕੋਲ ਜੀ ਕੋਈ 25,000 ਨੂੰ ਠੱਗ ਹੋਇਆ ਕਿ ਜੀ ਇੱਥੇ ਲੋਕਾਂ ਨੇ ਜਿਨ੍ਹਾਂ ਦੇ ਖੁਦ ਵੀਜ਼ੇ ਹੈ ਨਹੀਂ ਉਹ ਏਜੰਟ ਬਣੇ ਹੋ ਆ ਤਾਂ ਉਹ ਲੋਕਾਂ ਨੂੰ ਇੱਥੇ ਜੋ ਸਟੂਡੈਂਟ ਆਏ ਉਹ ਖਾਸ ਤੌਰ 'ਤੇ ਨਵੇਂ ਉਹਨਾਂ ਨੂੰ ਇੰਨੇ ਠੱਗ ਰਹੇ ਆ ਅਤੇ ਲੁੱਟ ਰਹੇ ਆ। ਅਤੇ ਇੱਕ ਤਾਂ ਬੁੱਧਵਾਰੀ ਆਇਆ ਬਰਮਿੰਘਮ 'ਚ, ਉਹਦਾ ਵਰਕ ਪਰਮਿਟ ਲਵਾ ਵੀ ਦਿੱਤਾ। ਉਹ ਬੜਾ ਕਹਿੰਦਾ ਮੈਂ ਖੁਸ਼ ਬਹੁਤ ਹੋਇਆ। 2 ਮਹੀਨਿਆਂ ਬਾਅਦ ਕਹਿੰਦਾ ਚਿੱਠੀ ਆ ਗਈ ਕਿ ਕੈਂਸਲ ਵੀ ਹੋ ਗਿਆ। ਕਹਿੰਦਾ ਮੇਰੇ 26,000 ਪਾਉਂਡ ਵੀ ਗਿਆ, ਮੇਰਾ ਸਟੂਡੈਂਟ ਵੀਜ਼ਾ ਵੀ ਗਿਆ, ਤਾਂ ਕਹਿੰਦਾ ਮੈਂ ਫੌਜੀ ਬਣ ਗਿਆ। ਜਦੋਂ ਮੈਂ ਕਿਹਾ ਉਹ ਤਾਂ ਤੂੰ ਫਰੀ 'ਚ ਵੀ ਬਣ ਸਕਦਾ ਸੀ ਓਵਰਸਟੇ ਹੋ ਕੇ। ਤਾਂ ਵਿਚਾਰਾ ਜਿਹਾ ਫਿਰ ਨਿਮਾਣਾ ਜਿਹਾ ਹੋ ਗਿਆ ਵਿਚਾਰਾ। ਹੁਣ ਕੀ ਕਰੇ, ਲਿੱਸਾ ਜਿਹਾ ਹੋਣ ਲੱਗਾ ਸੀ। ਮੈਂ ਕਿਹਾ ਪਾਣੀ ਪੂਣੀ ਪੀ ਲਾ, ਡਿੱਗਣਾ ਨਹੀਂ ਚਾਹੀਦਾ। ਤੁਹਾਨੂੰ ਹਰ ਹਫ਼ਤੇ ਕਹੀਦਾ ਕਿ ਜੀ ਗਲਤ ਕੰਮ ਨਾ ਕਰੋ, ਜੈਨੂਇਨ ਕੰਮ ਕਰੋ, ਤੁਹਾਡੀ ਲਾਈਫ ਜੈਨੂਇਨ ਤਰੀਕੇ ਨਾਲ ਰਹੇਗੀ। ਪਰ ਜਨਤਾ ਹਟਦੀ ਨਹੀਂ ਅਤੇ ਫਿਰ ਜਦੋਂ ਗਲਤ ਕੰਮ ਕਰਦੇ ਤਾਂ ਫਿਰ ਕਾਨੂੰਨ ਸਖਤ ਹੁੰਦੇ ਆ। ਜੋ ਡਿਪੈਂਡੈਂਟ ਬੰਦ ਹੋ ਰਹੇ ਆ ਜੀ ਸਟੂਡੈਂਟਾਂ ਦੇ, ਇਹ ਤੁਹਾਡੇ ਕਰਕੇ ਹੀ ਹੋ ਰਹੇ ਆ। ਜ਼ਿਆਦਾ ਤੌਰ 'ਤੇ ਜੋ ਫੇਕ ਮੈਰਿਜਾਂ ਹੋ ਰਹੀਆਂ, ਜਿਹਨੂੰ ਕਹਿੰਦੇ ਆ ਜੀ ਕੌਂਟਰੈਕਟ ਮੈਰਿਜ। ਗੋਰਿਆਂ ਨੂੰ ਤਾਂ ਪਤਾ ਹੀ ਨਹੀਂ ਕਿ ਕੌਂਟਰੈਕਟ ਮੈਰਿਜ ਕੀ ਹੁੰਦਾ। ਸਿਰਫ ਪੰਜਾਬ ਵਿੱਚ ਫਰੇਜ਼ ਚੱਲਦੀ ਆ ਇੰਡੀਆ ਦੇ ਵਿੱਚ। ਅਤੇ ਕਿ ਕੌਂਟਰੈਕਟ ਮੈਰਿਜ ਕੀ ਹੁੰਦੀ ਹੈ, ਕਿ ਮੈਰਿਜ ਵੀ ਕੌਂਟਰੈਕਟ ਹੁੰਦਾ। ਮੈਰਿਜ ਤਾਂ ਰੱਬ ਦੇ ਸਾਹਮਣੇ ਵਾਅਦੇ ਕੀਤੇ ਹੁੰਦੇ ਤੁਸੀਂ, ਪਰ ਤੁਸੀਂ ਵਿਆਹ ਨੂੰ ਇੱਕ ਮਖੌਲ ਬਣਾ ਕੇ ਰੱਖ ਦਿੱਤਾ ਖਾਸ ਤੌਰ 'ਤੇ ਇੰਡੀਆ ਦੇ ਵਿੱਚ। ਸੋ ਪੰਜਾਬ ਦੇ ਵਿੱਚ ਤੁਸੀਂ ਵਿਆਹ ਨੂੰ ਮਖੌਲ ਬਣਾਤਾ, ਇੱਕ ਜ਼ਰੀਆ ਬਣਾਤਾ ਇੰਗਲੈਂਡ ਆਉਣ ਦਾ, ਅਤੇ ਉਹਨੂੰ ਤੁਸੀਂ ਇਸਤੇਮਾਲ ਕਰਦੇ ਆ। ਤੁਸੀਂ ਇਹ ਵੀ ਨਹੀਂ ਦੇਖਦੇ ਤੁਸੀਂ ਵਿਆਹ ਕਿਹਦੇ ਨਾਲ ਕਰਦੇ ਨੇ, ਅਤੇ ਉਹ ਤੁਹਾਡੀ ਮੈਚ ਦਾ ਆ, ਤੁਹਾਡੇ ਮੇਲ ਦਾ ਆ ਜਾਂ ਨਹੀਂ। ਫਿਰ ਜਿੱਦਾਂ ਦੇ ਮਾਂ ਮੋਠ ਤੁਸੀਂ ਭਾਲਦੇ ਆ, ਅਗਲੇ ਉੱਦਾਂ ਦੇ ਧਰ ਕੇ ਮੋਹਰੇ ਰੱਖ ਦਿੰਦੇ ਆ। ਚੋਰਾਂ ਨੂੰ ਮੋਰ ਪੈਣ ਵਾਲੀ ਗੱਲ ਹੁੰਦੀ ਆ। ਸੋ ਕਾਨੂੰਨ ਤਾਂ ਸਖਤ ਹੋ ਰਹੇ ਆ ਜੀ ਇਸ ਚੀਜ਼ ਦੇ ਵਿੱਚ। ਵਰਕ ਪਰਮਿਟਾਂ ਵਿੱਚ ਹੀ ਕੰਪਨੀਆਂ ਨੂੰ ਬੜੇ ਲਾਇਸੈਂਸ ਖੋਹ ਹੋ ਰਿਹਾ। ਆ ਪਿੱਛੇ ਜੇ ਇੱਕ ਨਰਸਿੰਗ ਹੋਮ ਕੇਅਰ ਏਜੰਸੀ ਸੀਗੀ ਅਤੇ ਉਹਨਾਂ ਨੇ ਜੀ ਚੱਕ ਕੇ ਲਵਾਤੇ ਜੀ 40 ਵੀਜ਼ੇ ਚਾਮਲ ਕੇ, ਅਤੇ ਇਨਵੈਸਟੀਗੇਸ਼ਨ ਪੈ ਗਈ। ਉਸ ਤੋਂ ਬਾਅਦ ਜੀ ਸਾਰਿਆਂ ਦੇ ਵੀਜ਼ੇ ਕੈਂਸਲ। ਜਦੋਂ ਲਾਇਸੈਂਸ ਕੈਂਸਲ ਹੁੰਦਾ ਸਪੋਂਸਰ ਲਾਇਸੈਂਸ, ਅਤੇ ਜਿਹੜੇ ਵੀਜ਼ੇ ਆ ਉਹ ਵੀ ਆਟੋਮੈਟਿਕਲੀ ਕੈਂਸਲ ਹੁੰਦੇ ਆ ਉਹਦੇ ਨਾਲ। ਸੋ ਇਹ ਚੀਜ਼ ਦਾ ਤੁਹਾਨੂੰ ਨੋਟ ਕਰਨਾ ਚਾਹੀਦਾ ਆ। ਇਟਸ ਜਿੱਦਾਂ ਫੇਕ ਕਾਲਜਾਂ ਨਹੀਂ ਹੁੰਦੀਆਂ ਸੀਗੀਆਂ 10-12 ਸਾਲ ਪਹਿਲਾਂ, ਉਹੀ ਚੀਜ਼ ਹੁਣ ਇੱਦਾਂ ਹੋਈ ਹੋ। ਬਟ ਇਹ ਗੌਰਮੈਂਟ ਨੂੰ ਬਹੁਤ ਜਲਦੀ ਉਹਦੇ ਬਾਰੇ ਪਤਾ ਲੱਗ ਗਿਆ ਅਤੇ ਬਹੁਤ ਜਲਦੀ ਨੱਥ ਪਾ ਲਈ ਉਹਨਾਂ ਨੇ ਇਸ ਚੀਜ਼ ਨੂੰ। ਗੌਰਮੈਂਟ ਕੀ ਕਰ ਰਹੀ ਆ ਇਸ ਹਫ਼ਤੇ ਤਾਂ ਜੀ ਮੈਂ ਕਾਫੀ ਬਿਜ਼ੀ ਰਿਹਾ। TV 'ਤੇ ਤੁਸੀਂ ਦੇਖੇ ਹੋਣਾ ਗੋਰਿਆਂ ਦੇ ਚੈਨਲ 'ਤੇ, ਜੇ ਤੁਸੀਂ ਗੋਰਿਆਂ ਦੇ ਚੈਨਲ ਦੇਖਦੇ ਆ, ਅਤੇ ਜੇ ਤੁਸੀਂ ਨਹੀਂ ਦੇਖਿਆ ਤੁਹਾਡੇ ਬੱਚਿਆਂ ਨੇ ਜ਼ਰੂਰ ਦੇਖਿਆ ਹੋਣਾ। ਰਵਾਂਡਾ ਦਾ ਜੋ ਕੇਸ ਸੀਗਾ, ਗੌਰਮੈਂਟ ਨੇ ਸਕੀਮ ਬਣਾਈ ਹੋ ਕਿ ਜਿਹੜਾ ਇੱਥੇ ਅਸਾਈਲਮ ਮੰਗੇਗਾ ਤਾਂ ਉਹਨੂੰ ਆਪਾਂ ਰਵਾਂਡਾ ਪ੍ਰੋਸੈਸਿੰਗ ਹੀ ਭੇਜੂਗੇ। ਪਿਛਲਾ ਕੇਸ ਹਾਈ ਕੋਰਟ ਵਿੱਚ ਗਵਰਨਮੈਂਟ ਜਿੱਤ ਗਈ ਸੀਗੀ, ਉਹਦੇ ਖਿਲਾਫ ਅਪੀਲ ਲਾਈ ਸੀਗੀ ਕੁਛ ਲੋਕਾਂ ਨੇ। ਇਸ ਹਫ਼ਤੇ ਕੋਰਟ ਆਫ ਅਪੀਲ ਦੇ ਵਿੱਚ ਗਵਰਨਮੈਂਟ ਹਾਰ ਗਈ 2-1। 3 ਜੱਜ ਸੀਗੇ, ਦੋਨਾਂ ਨੇ ਗੌਰਮੈਂਟ ਦੇ ਖਿਲਾਫ ਫੈਸਲਾ ਦਿੱਤਾ, ਇੱਕ ਨੇ ਗੌਰਮੈਂਟ ਦੇ ਹੱਕ 'ਚ ਫੈਸਲਾ ਦਿੱਤਾ। ਅਤੇ ਹੁਣ ਉਹ ਅਪੀਲ ਫਿਰ ਚੱਲਣੀ ਹੁਣ ਸੁਪਰੀਮ ਕੋਰਟ ਦੇ ਤੱਕ। ਸੋ ਇਹ ਜੋ ਰਵਾਂਡਾ ਦਾ ਰੌਲਾ ਆ ਇਹ ਹਾਲੇ ਪੈ ਹੀ ਰਿਹਾ। ਗਵਰਨਮੈਂਟ ਇਨਸਿਸਟ ਕਰਦੀ ਆ ਕਿ ਜੀ ਆਪਾਂ ਇਹ ਜੋ ਹੈਗੀ ਸਕੀਮ ਇਹਨੂੰ ਤਿਆਰ ਕਰਨਾ ਆ। ਜੇ ਗੌਰਮੈਂਟ ਜਿੱਤ ਜਾਂਦੀ ਤਾਂ ਫਲਾਈਟਾਂ ਰੈਡੀ ਸੀਗੀਆਂ ਇਸ ਮਹੀਨੇ, ਅਗਲੇ ਮਹੀਨੇ
ਜਾਣ ਨੂੰ। ਪਰ ਹੁਣ ਸਾਰਾ ਸਿਸਟਮ ਹੋਲਡ 'ਤੇ ਆ, ਜਦ ਤੱਕ ਗੌਰਮੈਂਟ ਦੇ ਹੱਕ 'ਚ ਕੋਈ ਫੈਸਲਾ ਦੁਬਾਰਾ ਨਹੀਂ ਹੁੰਦਾ, ਜਦ ਤੱਕ ਕੋਈ ਫਲਾਈਟ ਰਵਾਂਡਾ ਨੂੰ ਨਹੀਂ ਜਾਏਗੀ ਅਸਾਈਲਮ ਸੀਕਰਾਂ ਨੂੰ ਅਤੇ ਓਵਰਸਟੇਅਰਾਂ ਦੀ। ਸੋ ਇਹ ਗੌਰਮੈਂਟ ਨੂੰ ਇਸ ਹਫ਼ਤੇ ਕਾਫੀ ਭਾਰੀ ਹਾਰ ਮਿਲੀ ਆ, ਬਟ ਹਜੇ ਉਹ ਡਿਟਰਮਿੰਡ ਆ ਕਿ ਜੀ ਆਪਾਂ ਅਪੀਲ ਕਰਨੀ ਆ। ਸੋ ਉਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਜਿੱਥੇ ਗੌਰਮੈਂਟ ਸਹੀ ਆ ਆਪਾਂ ਸਹੀ ਕਹੀਦਾ, ਜਿੱਥੇ ਗਲਤ ਆ ਉਹਨਾਂ ਨੂੰ ਗਲਤ ਕਹੀਦਾ। ਸੋ ਇਸ ਹਫ਼ਤੇ ਮੇਰੇ ਕਾਫੀ ਜੋ ਹੈਗੇ ਆ ਇੰਟਰਵਿਊਜ਼ ਉਹਦੇ ਵਿੱਚ ਲੱਗੇ ਆ, ਅਤੇ ਕਾਫੀ ਮੇਰਾ ਵਿਚਾਰ ਉਹਦੇ ਵਿੱਚ ਆਪਾਂ ਟੀ ਵੀ 'ਤੇ ਗੌਰਮੈਂਟ ਨੂੰ ਸੁਣਾਉਂਦੇ ਨੇ, ਬਾਕੀ ਜੋ ਇੱਥੇ ਦੇ ਲੋਕ ਆ ਉਹਨਾਂ ਨੂੰ ਸੁਣਾਉਂਦੇ ਆ। ਵੈਸੇ ਤਾਂ ਕੰਮ ਐਮਪੀਆਂ ਦਾ ਆ, ਮੇਰਾ ਤਾਂ ਹੈ ਨਹੀਂ, ਹੈ ਨਾ। ਉਹਨਾਂ ਨੂੰ ਪੈਸੇ ਮਿਲਦੇ ਇਸ ਚੀਜ਼ ਦੇ ਵਿੱਚ, ਗੌਰਮੈਂਟ ਦੇ ਖੁਦ ਆ। ਬਟ ਹੁਣ ਚਲੋ ਐਮਪੀ ਵੀ ਅੱਜ ਕੱਲ੍ਹ ਢਿੱਲੇ ਹੀ ਆ, ਅਤੇ ਆਮ ਪਬਲਿਕ ਨੂੰ ਵੀ ਐਮਪੀਆਂ 'ਤੇ ਯਕੀਨ ਉੱਠ ਹੀ ਗਿਆ ਕਿ ਐਮਪੀ ਬਾਹਲਾ ਕੁਛ ਕਰਦੇ ਨਹੀਂ। ਸੋ ਉਹਦੇ ਵਿੱਚ ਇਹ ਜੋ ਹੈਗਾ ਚੈਨਲ ਕਹਿੰਦੇ ਕਿ ਤੂੰ ਹੀ ਆ ਕੇ ਬੋਲ। ਮੈਂ ਕੋਈ ਗੱਲ ਨਹੀਂ, ਆਪਾਂ ਬੋਲਦੇ ਹਾਂ, ਆਪਾਂ ਡਰਦੇ ਨਹੀਂ ਇਸ ਚੀਜ਼ ਤੋਂ ਕਿ ਜੀ ਕਿ ਆਪਾਂ ਬੋਲ ਦਿੰਦੇ ਹਾਂ। ਉਹਦੇ ਨਾਲ ਓਬਵੀਅਸਲੀ ਜਿਹੜੇ ਲੋਕ ਹੁਣ ਇਮੀਗ੍ਰੈਂਟਾਂ ਨੂੰ ਲਾਈਕ ਨਹੀਂ ਕਰਦੇ, ਉਹਦੇ ਵੱਲੋਂ ਨਫ਼ਰਤ ਬਹੁਤ ਹੁੰਦੀ ਆ। ਸੋ ਨਫ਼ਰਤ ਕਿੱਦਾਂ ਆਉਂਦੀ ਮੈਂ ਤੁਹਾਨੂੰ ਦੱਸ ਦਿੰਦਾ। ਸੋ ਇਸ ਹਫ਼ਤੇ ਤਾਂ ਟਵਿੱਟਰ 'ਤੇ ਮੈਨੂੰ ਕਾਫੀ ਧਮਕੀਆਂ ਮਿਲੀਆਂ ਕਿ ਤੇਰੇ ਛੁਰੇ ਮਾਰਨੇ ਆ। ਮੈਨੂੰ ਈਮੇਲ ਵੀ ਭੇਜਿਆ ਗਿਆ ਕਿ ਤੇਰੇ ਸਿਰ 'ਚ ਗੋਲੀ ਮਾਰਨੀ ਆ। ਸੋ ਹੁਣ ਭੇਜਦੇ ਉਹੀ ਆ ਜਿਹੜੇ ਅਨੋਨਮਸ ਆ, ਜਿਹੜੇ ਖੁਦ ਆਪਣਾ ਚਿਹਰਾ ਨਹੀਂ ਦਿਖਾਲਦੇ। ਸੋ ਅਸੀਂ ਗੋਰੇ ਅਪਸੈਟ ਹੋਏ ਵਾ, ਜਿਹੜੇ ਰੇਸਿਸਟ ਗੋਰੇ ਆ, ਇਮੀਗ੍ਰੈਂਟਾਂ ਨੂੰ ਲਾਈਕ ਨਹੀਂ ਕਰਦੇ, ਉਹ ਅਪਸੈਟ ਹੋਏ ਵਾ ਕਿ ਜੀ ਇਹ ਇਮੀਗ੍ਰੈਂਟਾਂ ਦੇ ਹੱਕ 'ਚ ਕਿਉਂ ਬੋਲਦਾ। ਪਰ ਐਕਚੁਅਲੀ ਮੈਂ ਹਮੇਸ਼ਾ ਤੋਂ ਸੱਚਾਈ ਦੇ ਹੱਕ 'ਚ ਬੋਲਿਆ। ਇਹ ਵੀ ਨਹੀਂ ਕਿ ਮੈਂ ਇਕੱਲੇ ਇਮੀਗ੍ਰੈਂਟਾਂ ਦੇ ਹੱਕ 'ਚ ਬੋਲਦਾ ਜਾਂ ਇੱਥੇ ਪੱਕਿਆਂ ਦੇ ਹੱਕ 'ਚ ਬੋਲਦਾ। ਮੈਂ ਤਾਂ ਉਹੀ ਗੱਲ ਕਹਿਣਾ ਜੋ ਮੈਨੂੰ ਲੱਗਦੀ ਕਿ ਸੱਚ ਆ। ਐਂਡ ਯੂ ਸ਼ੁਡ ਸਟੈਂਡ ਫॉर ਦ ਟਰੂਥ ਐਂਡ ਇਟ ਡਜ਼ਨਟ ਮੈਟਰ ਇਫ ਦੈਟਸ। ਉਹਦੇ ਵਿੱਚ ਬਹੁਤ ਵਾਰੀ ਇਹ ਹੁੰਦਾ ਕਿ ਆਪਣੀ ਕਮਿਊਨਿਟੀ ਦੇ ਖਿਲਾਫ ਬੋਲਣਾ ਪੈਂਦਾ। ਹੁਣ ਜਿਨ੍ਹਾਂ ਨੂੰ ਮੈਂ ਜਵਾਬ ਦੇ ਦਿੰਦਾ ਹੁੰਦਾ ਕੇਸ ਲਈ, ਉਹਨਾਂ ਨੂੰ ਤਾਂ ਲੱਗਦਾ ਮਾੜਾ। ਜੇ ਮੈਂ ਕਹਿ ਦੇਵਾਂ ਹੁਣ ਇੱਥੇ ਹੀ ਕਿ ਜੀ ਸਾਰੇ ਪੱਕੇ ਕਰ ਦੇਣੇ ਆਪਾਂ ਅਗਲੇ ਸਾਲ ਤੱਕ, ਉਹਨਾਂ ਨੇ ਕਹਿਣਾ ਭਾਈ ਤੇਰੇ ਵਰਗਾ ਵਕੀਲ ਹੀ ਨਹੀਂ ਕੋਈ। ਵਕੀਲ ਕੀ, ਉਹਨਾਂ ਤਾਂ ਰਿਸ਼ਤੇ ਲਿਆਉਣੇ, ਦੱਸ ਭਾਈ ਛੱਡ, ਜ਼ਮੀਨ ਵੀ ਲੈ ਲਾ ਸਾਡੀ ਪਿੰਡ ਵਾਲੀ। ਹਾਂ, ਜੇ ਮੈਂ ਕਹਿ ਦੇਵਾਂ ਨਹੀਂ ਇਹ ਲੱਗਣ ਨੂੰ ਤਿਆਰ ਨਹੀਂ। ਜੇ ਤਾਂ ਹੁਣ ਜਦੋਂ ਕੁਛ ਲੋਕ ਤੁਹਾਨੂੰ ਫੂਲ ਬਣਾ ਰਹੇ ਸੀਗੇ, ਤੁਹਾਡਾ ਉੱਲੂ ਬਣਾ ਰਹੇ ਸੀਗੇ, ਟੀਵੀ ਰੇਡੀਓ 'ਤੇ ਜਾ ਕੇ ਤੁਹਾਡੇ ਤੋਂ ਪੈਸੇ ਮੰਗ ਕੇ ਕਹਿ ਕੇ ਜੀ ਪਟੀਸ਼ਨਾਂ ਸਾਈਨ ਕਰੋ ਆਪਾਂ ਪੱਕੇ ਕਰ ਦੇਣੇ ਬੰਦੇ, ਹੋਇਆ ਕੱਖ ਨਹੀਂ। ਹੋਇਆ ਇਹ ਆ ਕਿ ਤੁਸੀਂ ਆਪਣੇ ਈਮੇਲ ਐਡਰੈਸ ਪਟੀਸ਼ਨਾਂ 'ਤੇ ਸਾਈਨ ਕਰਕੇ ਗੌਰਮੈਂਟ ਨੂੰ ਫੜਾਤੇ। ਕਈ ਲੋਕਾਂ ਨੇ ਤਾਂ 7-7 ਆਈਡੀਆਂ ਬਣਾਈਆਂ ਤੇ ਪਟੀਸ਼ਨ ਸਾਈਨ ਕੀਤੇ। ਉਹ ਕਮਲਿਓ, ਬ੍ਰੈਗਜ਼ਿਟ ਨੂੰ ਓਵਰਟਰਨ ਕਰਨ ਲਈ 6 ਮਿਲੀਅਨ ਸਿਗਨੇਚਰ ਹੈਗੀਆਂ, 6 ਮਿਲੀਅਨ, ਉਹ ਫਿਰ ਵੀ ਨਹੀਂ ਓਵਰਟਰਨ ਹੋਇਆ। ਤਾਂ ਤੁਹਾਡੀ ਇੱਕ ਪਟੀਸ਼ਨ ਨੇ ਜਿਹਦੇ 'ਤੇ ਕੁਛ ਲੱਖ ਸਾਈਨ ਵੀ ਹੋ ਗਏ, ਉਹ ਮਹਿਣਾ ਕੀ ਆ। ਉਹ ਉਲਟਾ ਕੁਛ ਰੇਡੀਓ ਸਟੇਸ਼ਨਾਂ ਨੇ ਵਕੀਲਾਂ ਨਾਲ ਰਲ ਕੇ ਪੈਸੇ ਮੰਗਣ ਲੱਗ ਪਏ ਕਿ ਸਾਨੂੰ ਸਪੋਰਟ ਦਿਓ, ਸਾਨੂੰ ਪੈਸਿਆਂ ਦੀ ਲੋੜ ਆ। ਉਹ ਤੁਸੀਂ ਦੇ ਵੀ ਦਿੱਤੇ, ਤਾਂ ਬਣਿਆ ਕੀ, ਉਹ ਸਾਰੇ ਚੁੱਪ ਬੈਠੇ। ਹੁਣ ਉਹਨਾਂ ਨੂੰ ਕਹੋ ਕਿ ਪੱਕੇ ਕਰੋ। ਮੈਂ ਕਿਹਾ ਸੀ ਕਿ ਦੇਖੋ ਨਾ ਕਰੋ, ਤਾਂ ਆਪਣਾ ਇਨਫੋਰਮੇਸ਼ਨ ਨਾ ਦਿਓ ਗੌਰਮੈਂਟ ਨੂੰ। ਤੁਹਾਡੇ ਈਮੇਲ ਐਡਰੈਸ ਤੁਹਾਡੇ ਫੋਨ 'ਤੇ ਲੱਗੇ ਹੋ ਆ ਨਾ, ਮੇਰਾ ਵੀ ਲੱਗਾ ਆ। ਉਸ ਤੋਂ ਤੁਹਾਡੀ ਟਰੈਕਿੰਗ ਹੁੰਦੀ ਆ। ਗਵਰਨਮੈਂਟ ਜੋ ਮਰਜ਼ੀ ਤੁਹਾਨੂੰ ਟਰੈਕ ਕਰ ਲਵੇ। ਜੋ ਤੁਸੀਂ ਕਹਿੰਦੇ ਭਾਈ ਪਤਾ ਨਹੀਂ ਇਮੀਗ੍ਰੇਸ਼ਨ ਵਾਲੇ ਕਿੱਦਾਂ ਆ ਗਏ, ਆਪਾਂ ਤਾਂ ਕੁਛ ਵੀ ਨਹੀਂ, ਸਾਰਾ ਕੁਛ ਬਦਲਿਆ ਸੀਗਾ, ਐਦਾਂ ਆਉਂਦੇ ਆ ਟਰੈਕ ਕਰਕੇ। ਸੋ ਇਹ ਟਰੈਕਿੰਗ ਹੋ ਜਾਂਦੀ ਆ ਈਮੇਲ ਤੋਂ। ਜਿਹੜੇ ਹੁਣ ਲੋਕ ਜਿਹੜੇ ਤੁਹਾਡੇ ਬੱਚੇ ਕੰਪਿਊਟਰਾਂ ਨਾਲ ਕੰਮ ਕਰਦੇ ਨੇ, if you work in IT, you know exactly how that's done. But the normal layman doesn't know that, how it's done. ਬਟ ਜਿਹੜੇ ਤੁਹਾਡੇ ਬੱਚੇ IT 'ਚ ਕੰਮ ਕਰਦੇ ਉਹ ਤੁਹਾਨੂੰ ਦੱਸ ਦੂਗੇ ਕਿ ਹਾਂਜੀ ਇੰਟਰਨੈਟ IP ਐਡਰੈਸ ਤੋਂ ਤੁਹਾਡੀ ਟਰੈਕਿੰਗ ਹੋ ਜਾਂਦੀ ਹੈ। ਜਗ੍ਹਾ ਦਾ ਦੱਸ ਹੋ ਜਾਂਦਾ, ਭਾਵੇਂ ਬੰਦਾ ਹੋਰ ਮੁਲਕ 'ਚ ਬੈਠਾ, ਦੱਸ ਹੋ ਜਾਂਦਾ ਜੀ ਕਿ ਕਿੱਥੇ ਬੈਠਾ ਕਿੱਥੇ ਨਹੀਂ। ਜੀ ਆਹ ਫਾਇਦਾ ਹੋਇਆ ਉਹਦਾ ਪਟੀਸ਼ਨ ਦਾ ਕਿ ਕੁਛ ਲੋਕ ਫੜ ਹੋਏ ਤਾਂ ਡਿਪੋਰਟ ਹੋਏ, ਉਹ ਤਾਂ ਚੰਗੇ, ਉਹਨਾਂ ਨੇ ਪਟੀਸ਼ਨ ਸਾਈਨ ਕੀਤੀ। ਤਾਂ ਤੁਹਾਨੂੰ ਮਿਲਿਆ ਕੀ ਉਹ ਕਰਕੇ? ਕੁਛ ਵੀ ਨਹੀਂ। ਅੱਛਾ, ਮੈਂ ਉਸ ਵੇਲੇ ਕਿਹਾ ਸੀ ਨਾ ਕਰੋ, ਇਹ ਸਭ ਡਰਾਮਾ ਆ, ਇਹ ਸਭ ਫੂਲ ਬਣਾ ਰਹੇ ਤੁਹਾਨੂੰ। ਮੈਨੂੰ ਲੋਕ ਕਹਿਣ ਲੱਗ ਪਏ ਕਿ ਜੀ ਨਹੀਂ ਇਹ ਤਾਂ ਚਾਹੁੰਦਾ ਹੀ ਨਹੀਂ ਕਿ ਪੱਕੇ ਹੋਣ। ਹੱਲੇ ਕਿ ਸਾਰੀ ਉਮਰ ਮੈਂ ਕੱਚਿਆਂ ਨੂੰ ਹੀ ਸਲਾਹਾਂ ਦਿੱਤੀਆਂ TV 'ਤੇ,
जिन्नियां मैं टीवी ते सलाहां दित्तियां 2007 तो कच्चियां तो हर फ्राइडे 52 हफ्ते साल च किसी ने नहीं दित्तियां किसी होर वकील ने 2007 तो लगातार लगा है टीवी ते कोई कच्चियां दे फोन ही आउंदे आ कच्चे ही मिलते हैं मैं ही कच्चियां दे ही वीजे लाउणा मैं सो इन्नी तुहाडे च लॉयल्टी सीगी ऐदां दे लोग आ जिहड़े लोग बड़े स्वार्थी है जी अपना मतलब देखते हैं किसी दे नहीं सके मैं बहुत चिर पहला ये गल देख ली सी और मन च धार ली सी और मैनू तो वो प्यारे लगते जी ਜਿਹੜੇ हर हफ्ते बह के शो देखते हैं तो उन्होंने कोई मतलब नहीं सिर्फ अपने गल्लां सुनने लई शुक्र मिलने लई नॉलेज लैन लई तो प्यार का जो साडा कनैक्शन है सब तो वधिया वो लगदे जी सब तो बेस्ट वो बंदे है जी जिस तरह तुसी हो सब तो घटिया बंदे कौन है जी जिहड़ा शो देखते भी आ हर हफ्ते और निंदते भी आ बाद च पर फिर अगले हफ्ते फिर बह जाते 6:45 बजे 15 मिनट पहले ही कि शो सुनीए फिर बाद च निंदते घंटा घंटा गल्लां करते रहंदे उदां तां गल्लां हुंदियां साडियां लोकां दे घरां च तो बहुत वड्डी गल आ कोई बंदा मशहूर है तां ही गल्लां हो गईयां बट ये वो लोग है जी जो कि गुरुद्वारे जाके ना 4 पतीले मां की दाल भी खा जूगे बाद च कहोगे लून घट सी ये उदां दे इक्विवेलेंट वाले लोग आ सो उन्होंने बड़ा आपां देईदा नहीं जी इंपोर्टेंस जो है एनीवे रवांडा च दी स्कीम बारे मेरे की विचार आ तुसी इत्थों सुनने की जरूरत नहीं मैं तुहानूं जो क्लिप्स है मेरे टीवी ते वही तुसी तुहानूं दिखा दिंदे दिखा दिंदे जी लाओ जी पहला क्लिप फिर ब्रेक वाल जावांगे 2 क्लिप देख के फिर उस तो बाद तुहाडे फोन कॉल्स लवांगा फोन लाइनां खोल देनियां मैं 20 मिनटां दे विच तुसी जिहड़े भी गल करनी फोन करके कर सकते अपनी सलाह लै सकते हैं तो चलो आप तुहानूं पहला क्लिप दिखा दें to East Africa, and MPs are saying don't send children migrants to Rwanda as well. Let's talk to immigration lawyer Harjap Bhangal. Hello, Harjap. Hi, Kev. How do they calculate? I mean, I know this is not your calculation, and I know that getting one migrant to Rwanda isn't just a case of buying them an air ticket and putting them on EasyJet, but £169,000 per migrant. That seems an extraordinarily high amount. Yeah, I think they've calculated the cost so far, how much has been paid to Rwanda for all the acceptance, the documents, the detention time. So, you know, these sort of price usually, they used to quote Home Office about £14,000-15,000 per person they used to deport. But this seems excessively high. Is it going to be the same thing that we've seen with this government in relation to PPE contracts? And would it surprise us if people, you know, later turned out that, oh, they're all linked and a few mates here and there got backhanders and companies went bust? It wouldn't surprise me. I think this whole thing needs investigating a little bit further as to why that cost is, but that's definitely not viable for the British taxpayer at all. No, because I mean, who knows how many migrants, if any, will ever get to send to Rwanda. But if we start sending hundreds, I mean, pretty soon you're going to be in millions, and over the course of time, you'll be in billions territory, won't you? Well, if we were just to talk about sending that 11,000 back that have already arrived, first of all, the problem is Rwanda's only got 500 places. Yeah, I know. Right. And they're going to send us a few as part of that deal. So a lot of people don't mention that. So the probably net figure is going to be a bit lower, around about 350, 400. And then even if we did try to send 11,000 back at the rate of 500 a year, it would take 22 years. And the cost is approximately 1.8 billion. So I don't really think it's a viable option. Once again, it's something to tell the public, look, we're doing something. That is better spent in trying to stop the gangs. You're better off telling people on the French coast, look, we'll give you 10 grand to stop your local people smuggling. And they'll do it, and we'll get more results. I mean, you know, it might, but the scheme itself, as I say, whether or not it ever gets off the ground, if I could use this expression, is up in the air, would be potentially a bit more viable
if somehow or other we could conspire not to spend £169,000 on each migrant. I mean, as you say, part of it is the money we've already given to Rwanda, I think 140 million quid or something. But how do they come up with this massive figure of nearly £170,000? Have you looked into this? Yeah, the cost of detention, so the cost of Home Office staff, the cost to do the paperwork, the cost to do security on the aeroplane, the cost to get a charter flight over there. They're not cheap charter flights, so they're not going to go economy class on a normal flight for 400 quid. And the cost of once in Rwanda, so to transport them, it just seems very excessive. And it wouldn't surprise me, like I said, if it turned out that, a lot of money had been gone here, there, and filtered out to mates. It's just not viable at all. This is, you don't have to be a mathematician or an economist to work out. I think all three of us sitting, on the link today can confirm, probably can work out that this is not viable at all. I'd rather that money be spent on the British public or be spent on securing borders and catching the gangs, so actually preventing the boat crossings in the first place. Yeah. There are also calls today, Harjap, not to send migrant children to Rwanda. So kids who come across the channel are being, or the urge is to exonerate them and not send them to Rwanda. Now, of course, even a hard-hearted person like me would have reservations about sending poor little kids all the way to East Africa. The only problem with this, though, is if we come up with a hard and fast rule, no children ever get sent to Rwanda, then children will be factored in by the people smugglers. Bring kids, we'll give you kids. That way you don't go to Rwanda. Yeah, it is a possibility. However, what we're looking at with relation to the demographics at the moment with the small boat crossings, there is a lot of males, a lot of singles, and people are a bit loath to take their kids on journeys like this. We had a situation in the US, if you remember, that kids were separated from their families, and there was a big scandal in that. They never got to see their families again. Yeah. They never got to see it. They'd grown up without having, seen their mum last time. Through bars, yeah, and it was terrible. So I think that's sensible. That's reason not allowing separating kids. Mothers. Even for the most hard-hearted of people and viewers, they're going to agree. Look, they can't separate a kid. Even me. Listen, Harjap, lawyer. Harjap, morning to you. What's your reasoning here? A split decision, but it's a decision nevertheless that it's an unlawful policy. Do you agree? Well, I think first of all, we have to look at what the court said. So the last court, we know the High Court agreed that it was lawful. Now there's been a split decision where the judges were split. And, some saying that actually the government were right, it's lawful. But the majority saying, no, it needs to be rehashed in it. And we've got to remember, they're saying in its current form. So that means the government haven't played this right. They haven't got the right legal advice. They did the policy first and then thought, well, let's try and push it to see if it's legal or not. Really, it's almost like a blag or a bluff. They thought, you know what, we're going to try and blag our way through this and we're going to see if it's legal or not, as opposed to proper, preparation, run it past their own lawyers first, run it past some judges first. Will this hold or not? If it doesn't hold, then we go back to the drawing board and prepare a new policy. So now we're probably expecting this afternoon for Suella Braverman to announce that she's going to appeal this. It's going to go further. I don't expect any flights to take off this year. Might not even get up and running at all, the scheme. So once again, it's a big, big loss for the government and just shows what a shamble it is. And so if they appeal, which we expect they will, Harjap, they then appeal to the Supreme Court, which is the highest court in the land. Right. Even then, if the government were to win it, the appeal, there could then be an appeal to the European Court. Yeah, at this stage, the European Court hasn't even got involved. So we can't even get it past our own judges, the English judges. That's how badly prepared this whole scheme has been. Surely when you prepare something, intelligent people and learned people know when you prepare an essay, a thesis, or anything, you run it past people first to see before submitting it. This has been the opposite. This has been like, you know what, we'll promise the people something. Oh no, guess what? We might be in trouble with this. Just what we're trying to do might be illegal. And in fact, it's been ruled
that today. So they'll have to go back to the drawing board, try and think of something else, and in the meantime appeal it and hope that they're going to win the appeal. And most importantly, they've got an election. I don't think we're going to get all of this sorted before an election. And I think they're going to be told at a ballot box that, you can't just make promises to the public and then just not deliver. This is a big problem for the Prime Minister personally, Harjap, because he's made these 5 pledges. One of them is to halve inflation. One of them is to stop the boats. Sending them to Rwanda, refugees to Rwanda, was the key way to stop the boats. So that's sunk along with his inflation pledge. Yeah, I mean, it's never a good idea to try and send people to a country where there's been a genocide before in recent years. I mean, Rwanda was a country where 1 million people were slaughtering each other in about 2 weeks. There were 2 tribes literally butchering each other, families, women and children. It was a long time ago, though, Harjap. It was a long time ago. Yeah, but it's not. But it was in our lifetime. And it was something that, I was grown up when it happened, and I assume you were as well. But in a way, I admire the ambition of the British government to help that country, in a sense. Yeah. I admire, Suella Braverman's been working very hard to explain that it's a big tech hub, Rwanda. It's got one of the biggest tech hubs in the world, funded by the World Economic Forum. Like, they're trying to invest in that country. And what do they need? They need young people to work in that economy, because of the genocide, they don't have enough of a younger demographic. On paper, I can, even though it comes with that stigma, on paper, I can see the logic behind wanting to have that cooperation. Of course, it's easy to forget that this was under Priti Patel, actually, rather than Suella Braverman. This was a Priti Patel endeavour, wasn't it? Would you expect her to come out and say something today, Harjap? No, she doesn't have to. I think this is Suella Braverman's carrying the can for this, because she is a lawyer. Suella Braverman was in one of the top positions, legal positions in this country before she became Home Secretary. She should have known whether this was legal or not. So this is on her. Priti Patel wasn't a lawyer. She can put her hands up and say, well, hold on, I'm not a lawyer, but the person who came after me, she's been at this, in the legal field for 20 odd years. She should have known better, should have consulted her colleagues. Suella Braverman's been up in front of these judges probably during cases. So she would have known these people, and she would have seen cases like this day in, day out. And if she hadn't, then she should have consulted people who did have that knowledge. So this is on the government and the Home Secretary trying to push through something that's potentially or today has been ruled illegal. And I don't think it's come from a sense of helping other countries. Surely the whole priority here is to help this country first and to read the sentiment of the people. I mean, the messages that you're getting in is all about the sentiments of the British people, and this government should be prioritising British people. If the government's going to say, well, hold on, we're not really concerned with the British people, but we've got to help a country in Africa. Well, it's both, isn't it? It's both. Yeah, it's that shouldn't be the priority. The priority has always been to stop the small boats, and now they're going to have to deliver on that and maybe think of other ways to stop the small boats. Like we've always said on this, I've been on GB News for a year saying this, often with different presenters and yourselves. Go after the gangs. If there's no gangs, then people won't be able to use it. You don't stop drug dealing by locking up drug users. You stop it by catching the drug dealers. You don't stop people smuggling and trafficking by locking up the people being trafficked. We forget that too easily. The people who are doing the trafficking. Harjap, thank you. Harjap Singh Bhangal, immigration lawyer there. It's so easy to forget that piece of the puzzle, isn't it? And we remember... Going through family problems is highly emotional and pressurising for everybody involved. Make sure you have the right help to navigate your way through so that you don't lose out on any of your rights. GLS Solicitors is led by award-winning solicitor Harjap Singh Bhangal. GLS Solicitors, when the experts need an expert. Join Happy Tiger. Try a completely new online bingo game today. It's bingo that every 5 minutes. So what you waiting for? Come join us. Just search for Happy Tiger Bingo. Happy Tiger Bingo. Low stakes, roaring bingo fun. Could you help a seriously ill child to smile with a gift in your will? I had a very sore leg. The doctors said I had leukemia. Gifts in Wills have helped Great Ormond Street Hospital Children's Charity fund vital research that's led to kinder treatments and cures. Will you leave a gift in your will so we can help the children at Great Ormond Street Hospital who will still urgently need us tomorrow? Our researchers work tirelessly to find life-changing treatments and cures.
but so many children are waiting for that next breakthrough. When can I go home? A gift in your will could help fund future research. I want to be able to play with my friends again. Find out more by requesting your free will guide today. Call 0800 472 5779 or search Gosh Will online. A gift in your will could help give seriously ill children a chance of a brighter future. I've been thinking, I want to plan my funeral so it feels more like a celebration. My parents always said I was born dancing. I just love it. Bhangra, disco, even line dancing. So when my time comes, I want to have music, dancing, the lot. With over 150 years experience, you can count on Co-op Funeral Care to help you pre-plan the funeral you want. To find out more, visit us or give us a call. Co-op, it's what we do. So why should you get life insurance? I think I'll take my chances. It's all about looking after your loved ones if something unexpected happens to you. If heaven forbid you die, which I very nearly did, your life insurance could pay off the mortgage and keep a roof over their heads. How? It could pay all their future household bills and pay for your funeral too. Get covered in 3 minutes online with prices from just £1 a month. Just a few health questions and no gobbledygook. Look mate, gobbledygook. Sign up and you won't pay for your first 2 months. Dead happy, really affordable life insurance. That couple we met made 50% less than us with secret escapes. So we didn't have to rent our house out to pay for this trip? Darling, it will be absolutely fine. Secret escapes. Luxury travel for less. If you're staying in, win at staying in. Whether you're bossing working from home, streaming your favourite show, or gaming with your mates, get BT Broadband with a £20 money-back speed guarantee and Norton security to keep you protected online. For $31.99 a month on a 24-month contract. Switch to BT today and win at staying in. It's time for pasta night with a twist. Made from 100% yellow peas, Zenbi pasta is high in fibre, high in protein, and low in fuss. Order online and we'll bring our plant-powered penne, macaroni and fusilli right to your door. If you love pasta, choose pasta that loves you. Visit zenb.co.uk. Our pets have been right by us. With Bella and Duke Raw Pet Food, we thank them. Search Bella and Duke online and receive 50% off your first box. ਹਾਂਜੀ ਸੋ ਤੁਸੀਂ ਦੇਖ ਲਿਆ ਸੀ ਕਿ ਜੀ ਆਪਾਂ ਗੋਰਿਆਂ ਦੇ ਚੈਨਲ ਤੇ ਜਾ ਕੇ ਐਮਪੀਆਂ ਨਾਲ, ਰਿਸ਼ੀ ਸੁਨਕ ਨਾਲ, ਸੁਵੈਲਾ ਬ੍ਰਾਹਮਣ ਨਾਲ, ਪ੍ਰੀਤੀ ਨਾਲ, ਸਾਰਿਆਂ ਨਾਲ ਪੰਗੇ ਲਈਦੇ ਆ। ਪੰਗੇ ਕੀ, ਜੇ ਕੋਈ ਗਲਤ ਕਰੇ ਤਾਂ ਧੱਕਾ ਕਰੇ ਤਾਂ ਫਰਜ਼ ਬਣਦਾ ਕਿ ਕਿਸੇ ਦਾ ਕਿ ਜੀ ਕਿ ਕੋਈ ਖੜੇ ਉਸ ਚੀਜ਼ ਨੂੰ ਤਾਂ ਦੱਸੇ। ਅਤੇ ਜਿਹੜਾ ਅਸਰ ਹੈ ਸਾਡੀ ਕਮਿਊਨਿਟੀ 'ਤੇ ਤਾਂ ਪੈਂਦਾ ਹੀ ਆ। ਸਾਡੀ ਕਮਿਊਨਿਟੀ 'ਚ 2 ਤਰ੍ਹਾਂ ਦੇ ਗਰੁੱਪ ਹੋ ਗਏ ਜੀ। ਇੱਕ ਉਹ ਹੋ ਗਏ ਜੀ ਜਿਹੜੇ ਇਮੀਗ੍ਰੇਸ਼ਨ ਜਦੋਂ ਖੁੱਲ੍ਹਾ ਸੀ ਆ ਗਏ, ਆਪ ਸੈੱਟ ਹੋ ਗਏ, ਤਾਂ ਹੁਣ ਬਾਕੀਆਂ ਲਈ ਚਾਹੁੰਦੇ ਆ ਜੀ ਕਿ ਦਰਵਾਜ਼ਾ ਬੰਦ ਕਰੀਏ ਜਾਂ ਪੌੜੀ ਖਿੱਚ ਲਈਏ। ਇੱਕ ਉਹ ਆ ਜੀ ਜੋ ਇੱਥੇ ਆਉਂਦੇ ਆ, ਕੁਛ ਬਣਨਾ ਚਾਹੁੰਦੇ ਆ, ਹੈ ਨਾ, ਬਟ ਦਿਮਾਗ ਉਹਨਾਂ ਦਾ ਥੋੜ੍ਹਾ ਪੁੱਠੇ ਪਾਸੇ ਚੱਲਦਾ, ਤਾਂ ਉਹ ਪੁੱਠੇ ਕੰਮ ਕਰਦੇ ਆ, ਇਸਤੇਮਾਲ ਕਰਨ ਦੀ ਕਰਦੇ ਆ ਕੋਸ਼ਿਸ਼, ਤਾਂ ਫਿਰ ਦੋਨਾਂ ਗਰੁੱਪਾਂ 'ਚ ਆਪਸ ਵਿੱਚ ਤਣਾਅ ਪੈਦਾ ਹੁੰਦੇ ਆ। ਅਸਲ ਵਿੱਚ ਦੇਖਿਆ ਜਾਵੇ ਜੀ, ਆਪਾਂ ਸਾਰੇ ਇਮੀਗਰੈਂਟ ਦੇ ਬੱਚੇ ਹਾਂ। ਆਪਾਂ ਸਾਰੇ ਆਪਣੇ ਦੇਸ਼ ਕੁਛ ਨਾ ਕੁਛ ਤਕਲੀਫ, ਕੁਛ ਨਾ ਕੁਛ ਪ੍ਰੋਬਲਮ ਕਰਕੇ ਛੱਡ ਕੇ ਆਏ ਹਾਂ। ਕੋਈ ਰਜਵਾੜਾ ਤਾਂ ਹੈ ਨਹੀਂ ਜੋ ਕਿ ਕਹਿ ਦੂਗਾ ਕਿ ਹਾਂ ਭਾਅ ਜੀ ਮੈਂ ਤਾਂ ਰਾਜਾ ਸੀ, ਮੈਂ ਫਿਰ ਵੀ ਛੱਡ ਕੇ ਆ ਗਿਆ। ਪਤਾ ਹੀ ਹੈ ਕਿਹੜੇ ਹਾਲਾਤਾਂ 'ਚੋਂ ਆਏ, ਜਾਂ ਤਾਂ ਗਰੀਬੀ ਬਾਂਸ 'ਤੇ ਆਏ ਆ, ਜਾਂ ਤਾਂ ਕੋਈ ਇਕੱਲਾ ਸੀ, ਕਿਸੇ ਨੂੰ ਖਤਰਾ ਸੀ, ਉਹ ਕਰਕੇ ਆਏ ਆ, ਜਾਂ ਤਾਂ ਉੱਥੋਂ ਸਿਸਟਮ ਤੋਂ ਅੱਕ ਕੇ ਆਏ ਆ, ਹੈ ਨਾ, ਜਾਂ ਤਾਂ ਮਜਬੂਰੀ 'ਚ ਆਏ ਆ ਕਿ ਮਾਪਿਆਂ ਨੇ ਵਿਆਹ 'ਤੇ ਸਾਨੂੰ ਕਿ ਜੀ ਜਾਓ ਤਾਂ ਸਾਨੂੰ ਵੀ ਮੰਗਾਓ, ਹੈ ਨਾ, ਜਾਂ ਤਾਂ ਸੌਦਿਆਂ 'ਚ ਹੋਏ ਆਪਾਂ ਆਏ ਇੱਥੇ। ਸੋ ਇਹ ਤਾਂ ਜੋ ਹੈਗੇ ਆ ਕੁਛ ਨਾ ਕੁਛ ਸਟੋਰੀ, ਬੈਕ ਸਟੋਰੀ ਤਾਂ ਸਾਰਿਆਂ ਦੀ ਹੁੰਦੀ ਆ। ਤੁਸੀਂ ਹਰ ਇੱਕ ਬੰਦਾ ਔਰਤ ਘਰ ਬੈਠੇ ਆ ਨਾ, ਤੁਹਾਡੇ 'ਚ ਸਟੋਰੀਆਂ ਖੋਲ੍ਹਣ ਲੱਗੀਏ, ਹਰ ਇੱਕ 'ਚੋਂ ਇੱਕ ਹੈਰੀ ਪੋਟਰ ਨਿਕਲਣੀ ਆ ਸਟੋਰੀ। ਸੋ ਅਕਸਰ ਇਹ ਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਦੱਸਿਆ ਨਹੀਂ ਹੁੰਦਾ ਕੀ ਪ੍ਰੋਬਲਮਾਂ ਆਉਂਦੀਆਂ, ਕੀ ਨਹੀਂ। ਐਂਡ ਲੋਟ ਆਫ ਅਸ ਡੋਨਟ ਈਵਨ ਨੋ ਹਾਊ ਆਵਰ ਪੇਰੈਂਟਸ ਕਮ ਓਵਰ। ਮੈਂ ਹਮੇਸ਼ਾ ਕਿਹਾ ਹੈ ਕਿ ਜੀ
ਕਿ ਤੁਸੀਂ ਇੱਕ ਦਿਨ ਬਹਿ ਕੇ ਨਾ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ ਕਿ ਆਪਾਂ ਕੀ ਲਾਈਫ ਸੀ ਸਾਡੀ, ਆਪਾਂ ਕਿੱਦਾਂ ਆਏ ਸੀ, ਸੱਚ ਦੱਸੋ। ਐਂਡ ਬੱਚਿਆਂ ਨੂੰ ਮੈਂ ਹੀ ਕਹਿਣਾ, people my age as well, we're still kids to our parents. Ask your parents how they come over. Before we start hating or judging people, ask how they came over, what their conditions are, why they came over. A lot of them came over for their kids, for us. And we weren't even born. ਆਪਾਂ ਉਹਨਾਂ ਲਈ ਆਏ ਜਿਹੜੇ ਜੰਮੇ ਵੀ ਨਹੀਂ ਸੀ, ਪਰ ਆਪਾਂ ਹਜੇ ਵੀ ਉਹਨਾਂ ਲਈ ਕਰੀ ਜਾਂਦੇ ਆ ਜਿਹੜੇ ਜੰਮੇ ਨਹੀਂ। ਸਾਡੀ ਸੋਚ ਇੱਦਾਂ ਆ, ਜਿਹੜੇ ਜੰਮੇ ਉਹਨਾਂ ਲਈ ਹੁਣ 10 ਘਰ ਬਣਾ ਲਈਏ। ਹਲੇ ਪਤਾ ਕਿ ਆਪਾਂ ਮਰ ਜਾਣਾ ਔਰ ਕੁਛ ਨਹੀਂ ਰਹਿਣਾ, ਭਾਵੇਂ ਦੂਜੇ ਦਿਨ ਹੀ ਘਰ ਸਾਡੇ ਵੇਚ ਦੇਣ, ਪਰ ਨਹੀਂ, ਪੈਸਾ ਪੈਸਾ, ਦੌੜ ਦੌੜ, ਇਹਦੇ 'ਚ ਆਪਾਂ ਹੀ ਰਹਿ ਜਾਂਦੇ ਹਾਂ, ਮਰ ਜਾਂਦੇ ਹਾਂ। ਅਤੇ ਬਾਅਦ 'ਚ ਨਿਆਣੇ ਆ ਘੜੀਆਂ ਘੁੜੀਆਂ ਵੀ ਲਾ ਕੇ ਲੈ ਜਾਂਦੇ ਆ। ਆ ਫੋਨ ਜਿਹੜੇ ਬਿਨਾਂ ਆਪਾਂ ਟੋਲਟ ਵੀ ਨਹੀਂ ਜਾਂਦੇ, ਆ ਵੀ ਖੋ ਕੇ ਲੈ ਜਾਣਾ ਤੁਹਾਡਾ। ਆ ਆਈਪੈਡ ਹੀ ਆ, ਸਾਰਾ ਚੱਲ ਜਾਣਾ ਜੀ। ਆ ਚਾਬੀਆਂ ਕਾਰਾਂ ਦੀਆਂ ਜਿਹੜੇ ਸਾਨੂੰ ਮਾਣ ਆ ਜੀ, ਕਾਰਾਂ ਚਲਾਉਂਦੇ ਆ, ਇਹ ਵੀ ਲੈ ਜਾਣੀਆਂ, ਵੇਚ ਦੇਣੀਆਂ ਅਗਲਿਆਂ ਨੇ। ਆ ਕੱਪੜੇ ਜਿਹੜੇ ਪਾਏ ਹੋ ਆ ਤਾਂ ਪਹਿਲਾਂ ਲੈ ਲੈਣੇ ਆ। ਤੁਹਾਨੂੰ ਸਭ ਤੋਂ ਸਸਤਾ ਸੂਟ ਲੈ ਕੇ ਦੇਣਾ ਮਾਰਕੀਟ ਤੋਂ ਲੂਣ ਲਈ ਕਿ ਜੀ ਇਹਦੇ 'ਚ ਲੋ ਜਿਹੜਾ 10 ਪਾਉਂਡ ਦਾ ਆਉਂਦਾ। ਆਪਾਂ ਅਰਮਾਨੀ ਦੇ ਸੂਟ ਪਾ ਕੇ ਤੁਹਾਨੂੰ ਅਗਲਿਆਂ ਨੇ ਥੋੜ੍ਹੀ ਲੂਣਾ। ਸਭ ਜੂਲਰੀ ਜਾਂਦੀ ਲੱਗਣੀ ਆ, ਪਰ ਫਿਰ ਵੀ ਆਪਾਂ ਮਨ ਜੋ ਹੈਗਾ ਟ੍ਰੇਨਡ ਹੈਗਾ, ਹਟਦਾ ਨਹੀਂ ਜੀ ਇਹ ਦੌੜ 'ਚ। ਚਲੋ ਜੀ, ਫੋਨ ਲਾਈਨਾਂ ਖੋਲ੍ਹ ਦਿੱਤੀਆਂ। ਮਿੰਟ ਤੁਹਾਡੇ ਕੋਲ 20 ਆ, ਜਿਹਨ ਸਵਾਲ ਕਰਨਾ ਪੁੱਛ ਸਕਦੇ ਆ। ਆਪਾਂ ਜਾਂਦੇ ਕਾਲ ਦੇਖਦੇ ਕੌਣ ਹੈ ਲਾਈਨ 'ਤੇ। ਹੈਲੋ ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਸਰ ਐਕਚੁਅਲੀ ਮੇਰੇ ਥੋੜੇ 2 ਕੁਐਸਚਨਸ ਨੇ। ਇੱਕ ਤਾਂ ਮੇਰਾ ਕੁਐਸਚਨ ਇਹ ਹੈ ਕਿ ਜਿਹੜਾ ਹੁਣ ਯੂਗਾਂਡਾ ਪਾਲਿਸੀ ਹੈਗੀ ਆ, ਜਿਹੜੇ ਇੱਥੇ ਪੋਲੀਟੀਕਲ ਅਸਾਈਲਮ ਤੇ ਹੈਗੇ ਨੇ, ਹਨਾ, ਜਿਸ ਤਰ੍ਹਾਂ ਕਿ ਆਪਣੀ ਪੰਜਾਬੀ ਸਿੱਖ ਕਮਿਊਨਿਟੀ ਦੇ ਬਹੁਤ ਸਾਰੇ ਲੋਕ ਪੋਲੀਟੀਕਲ ਅਸਾਈਲਮ ਤੇ ਨੇ, ਯੂ ਨੋ ਰੀਜ਼ਨ, ਹਨਾ, ਤਾਂ ਉਹ ਕੀ ਉਹਨਾਂ ਨੂੰ ਵੀ ਰਵਾਂਡਾ ਦੇ ਜਾਣਾ ਪਏਗਾ? ਉਹਨਾਂ ਤੇ ਵੀ ਇਹ ਪਾਲਿਸੀ ਜਿਹੜੀ ਹੈ ਲਾਗੂ ਹੋਏਗੀ? ਹਾਂਜੀ, ਸਾਰਿਆਂ ਤੇ ਹੈ ਜੀ। ਅੱਛਾ, ਮਤਲਬ ਈਵਨ ਜਿਹੜਾ ਆਪਣੇ ਦੇਸ਼ ਨਹੀਂ ਜਾਊਗਾ ਜਾਂ ਨਹੀਂ ਜਾਣਾ ਚਾਹੁੰਦਾ, ਉਹਨਾਂ ਨੂੰ ਅਲਟਰਨੇਟਿਵ ਰਵਾਂਡਾ ਭੇਜਿਆ ਜਾਊਗਾ। ਉਹ ਫॉर ਲਾਈਫ ਟਾਈਮ ਫਿਰ ਰਵਾਂਡਾ ਹੀ ਰਹਿਣਗੇ? ਉਹ ਤਾਂ ਉੱਥੇ ਉਹਨਾਂ ਨੇ ਜਾ ਕੇ ਭੇਜ ਦੇਣਾ ਜੀ। ਹੋਰ ਉਹਨਾਂ ਨੇ ਬਾਕੀ ਬੰਦਾ ਜਾਣੇ, ਉਹਦਾ ਕੰਮ ਜਾਣੇ। ਉਹਨਾਂ ਨੇ ਇਹ ਕਹਿੰਦੇ ਕਿ ਤੁਸੀਂ ਆਪਣੇ ਦੇਸ਼ ਤੋਂ ਜਾਣਾ ਨਹੀਂ, ਤਾਂ ਅਗਲੇ ਕਹਿੰਦੇ ਨਹੀਂ। ਤੁਸੀਂ ਸੇਫ ਆ ਗਏ ਆ, ਹਨਾ, ਤੇ ਇੱਥੇ ਜੇ ਤੁਸੀਂ ਜਾਣਾ ਤੇ ਉੱਥੇ ਜਾਓ, ਨਹੀਂ ਤਾਂ ਇਟਸ ਅਪ ਟੂ ਯੂ, ਹਨਾ। ਉਹਨਾਂ ਨੇ ਇਹ ਕਹਿਣਾ ਜੀ ਹਾਂਜੀ, ਨਹੀਂ ਜਿੱਥੇ ਮਰਜ਼ੀ ਰਹੋ, ਇੱਥੇ ਤੁਹਾਨੂੰ ਸੇਫ ਲਾਤਾ ਰਵਾਂਡਾ 'ਚ, ਇੱਥੇ ਕੋਈ ਨਹੀਂ ਇੰਡੀਅਨ ਤੁਹਾਨੂੰ ਕੁਛ ਕਹਿੰਦਾ। ਓਕੇ ਜੀ ਸਰ, ਦੂਸਰਾ ਕੁਐਸਚਨ ਮੇਰਾ ਇਹ ਹੈਗਾ ਆ, ਥੋੜੇ ਦਿਨ ਪਹਿਲਾਂ ਮੈਂ ਟੀਵੀ ਤੇ ਪ੍ਰੋਗਰਾਮ ਦੇਖ ਰਹੀ ਸੀ, ਸਿੱਖ ਕਾਉਂਸਲ ਇਨ ਲਾਅ, ਉਹ ਮੈਂ ਦੇਖ ਰਹੀ ਸੀ, ਜਿਹਦੇ 'ਚ ਮੈਂ ਆਈ ਥਿੰਕ ਆਈ ਸੌ ਯੂ ਐਜ਼ ਵੈਲ ਓਵਰ ਦੇਅਰ। ਸ਼ਾਇਦ ਉਹ ਲੇਟ ਟੈਲੀਕਾਸਟ ਮੈਂ ਦੇਖਿਆ ਜਾਂ ਕਿਸ ਤਰ੍ਹਾਂ ਦੇਖਿਆ। ਇਹਦੇ ਬਾਰੇ ਥੋੜਾ ਪਲੀਜ਼ ਇੱਕ ਦਿਨ ਕੋਈ ਪ੍ਰੋਗਰਾਮ ਕਰਕੇ ਤੁਸੀਂ ਥੋੜਾ ਜਿਹਾ ਜ਼ਰੂਰ ਸਾਰੀ ਸਿੱਖ ਕਮਿਊਨਿਟੀ ਸਾਰੀ ਪੰਜਾਬੀ ਕਮਿਊਨਿਟੀ ਨੂੰ ਜ਼ਰੂਰ ਦੱਸੋ ਕਿ ਵਾਟ ਇਜ਼ ਸਿੱਖ ਕਾਉਂਸਲ ਇਨ ਲਾਅ, ਇਹ ਕੀ ਹੈਗਾ ਪ੍ਰੋਪਰ, ਹਨਾ। ਸਿੱਖ ਇਨ ਲਾਅ ਐਸੋਸੀਏਸ਼ਨ ਹੈ ਜੀ, ਜੋ ਆਪਾਂ ਬਣਾਈ ਹੋਈ ਹੈਗੀ ਆ। ਉਹਦੇ ਵਿੱਚ ਆਪਾਂ ਟੌਪ ਦੇ ਵਿੱਚੋਂ ਸਿੱਖ ਵਕੀਲ ਇਕੱਠੇ ਕੀਤੇ ਹੋ, ਤਾਂ ਕਿ ਜੋ ਕਿ ਸਿੱਖਾਂ 'ਤੇ ਕੋਈ ਲੀਗਲ ਪ੍ਰੋਬਲਮਸ ਜੋ ਆਉਂਦੀਆਂ ਜਾਂ ਕੋਈ ਮਸਲੇ ਆਉਂਦੇ ਆ, ਤਾਂ ਉਹਨਾਂ ਦਾ ਆਪਾਂ ਬਹਿ ਕੇ ਜਵਾਬ ਦੇ ਸਕੀਏ ਪੜ੍ਹੇ ਲਿਖੇ ਵਿੱਚ, ਰਾਵ ਕਿ ਨਾਅਰੇਬਾਜ਼ੀ ਲਾਈਏ ਜਾਂ ਜੀ ਝੰਡੇ ਪਾੜੀਏ ਜਾਂ ਫਿਰ ਕੋਈ ਇੱਦਾਂ ਦੀ ਗੱਲਾਂ ਕਰੀਏ ਜਿਹਦੇ ਨਾਲ ਕੋਈ ਅੱਛੀ ਇੰਪ੍ਰੈਸ਼ਨ ਨਹੀਂ ਪੈਂਦੀ ਜਾਂ ਕੋਈ ਪ੍ਰੋਗਰੈਸ ਨਹੀਂ ਹੁੰਦਾ। ਰਾਦਰ ਆਪਾਂ ਹਾਂਜੀ, ਉਹਦੇ ਨਾਲ ਆਪਾਂ ਰਿਟਨ ਚੀਜ਼ ਦਾ ਜਵਾਬ ਰਿਟਨ 'ਚ ਦੇ ਸਕਦੇ ਹਾਂ। ਤਾਂ ਇੱਦਾਂ ਦੀ ਆਵਾਜ਼ਾਂ ਤੋਂ ਆਓ ਜਿਨ੍ਹਾਂ ਦੇ ਦਿਮਾਗ ਹੈਗੇ ਆ, ਟੌਪ ਦੇ ਆਪਣੇ ਪ੍ਰੋਫੈਸ਼ਨ 'ਤੇ ਹੈਗੇ ਆ। ਹਾਂਜੀ, ਜੱਜ ਟੌਪ ਦੇ ਬੈਰਿਸਟਰ, ਉਹ ਤਾਂ ਬਣਾਈ ਗਈ ਹੈ ਜੀ। ਸਰ ਇਹਦੇ 'ਚ ਇਹ ਮੇਰਾ ਕੁਐਸਚਨ ਹੈ ਕਿ ਜਿਸ ਤਰ੍ਹਾਂ ਆਪਣੀਆਂ ਫੀਮੇਲ ਸਟੂਡੈਂਟ ਆ ਰਹੀਆਂ ਨੇ, ਹਨਾ, ਇੰਡੀਆ ਤੋਂ ਆ ਰਹੀਆਂ ਹੈਗੀਆਂ ਨੇ ਫੀਮੇਲ ਸਟੂਡੈਂਟ ਤਾਂ ਚਲੋ ਹਮੇਸ਼ਾ ਹੀ ਉਹ ਹੈਗੀ ਹੈ ਇੱਕ ਫਲੋਟਿੰਗ, ਹਨਾ, ਸਟੂਡੈਂਟ ਡੇ, ਤਾਂ ਉਹਦੇ ਵਿੱਚ ਜਿਹੜੀਆਂ ਫੀਮੇਲ ਸਟੂਡੈਂਟਸ ਹੁੰਦੀਆਂ ਨੇ ਉਹਨਾਂ ਨੂੰ ਜਿਵੇਂ ਇੱਥੇ ਬਹੁਤ ਪ੍ਰੋਬਲਮ ਆਉਂਦੀਆਂ ਨੇ ਸ਼ੁਰੂ ਤੋਂ ਹੀ, ਔਰ ਹੁਣ ਵੀ ਅਸੀਂ ਦੇਖ ਰਹੇ ਕੀ ਸਿਚੁਏਸ਼ਨ ਹੈਗੀ ਆ, ਹਨਾ। ਤੇ ਜਦੋਂ ਜਿਹੜੀਆਂ ਸਾਡੇ ਕੁਛ NGOs ਜਾਂ ਸੁਸਾਇਟੀਜ਼ ਉਹਨਾਂ ਨੂੰ ਗੌਰਮੈਂਟ ਬੋਡੀਜ਼ ਦੇ ਲੈ ਕੇ ਜਾਂਦੇ ਆ ਕਿ ਇਸ ਤਰ੍ਹਾਂ ਐਕਸਪਲੋਇਟ ਹੋ ਰਹੀਆਂ ਨੇ ਜਾਂ ਇਸ ਤਰ੍ਹਾਂ ਹੋ ਰਿਹਾ ਜਾਂ ਇੱਦਾਂ ਗਰੂਮਿੰਗ ਹੋ ਰਹੀ ਆ, ਦੇ ਡੋਂਟ ਟੇਕ ਇਟ ਸੀਰੀਅਸਲੀ, ਔਰ ਕਿਤੇ ਨਾ ਕਿਤੇ ਉਹ ਨਿਗਲੈਕਟ ਵੀ ਕਰਦੇ ਨੇ ਇਸ ਚੀਜ਼ ਨੂੰ, ਕਿ ਇਸ ਚੀਜ਼ ਦੇ ਵਿੱਚ ਜਿਹੜੀ ਹੈਗਾ ਆ ਸਿੱਖ ਕਾਉਂਸਲ ਇਨ ਲਾਅ ਕੈਨ ਦੇ ਹੈਲਪ ਦੈਮ? ਨੋਟ ਰੀਅਲੀ, ਨੋ। ਉਹਦੇ ਵਿੱਚ ਇਸ ਚੀਜ਼ ਦੇ ਲਈ ਨਹੀਂ ਬਣੀ ਗਈ। ਇਹ ਤਾਂ ਕੋਈ ਲੀਗਲ ਇਸ਼ੂਜ਼ ਜੋ ਹੈਗੇ ਆ ਉਹਦੇ ਵਿੱਚ ਕੀਤੀ ਗਈ ਆ। ਉਹਦੇ ਲਈ ਪੁਲਿਸ ਹੈਗੀ ਆ, ਅਤੇ ਜੇ ਕੋਈ ਪ੍ਰੋਬਲਮ ਹੈ ਕਿਸੇ ਨੂੰ ਤਾਂ ਪੁਲਿਸ ਨੂੰ ਰਿਪੋਰਟ ਕਰਨਾ ਚਾਹੀਦਾ। ਅੱਛਾ ਜੀ। ਹਾਂਜੀ, ਉਹਦੇ ਵਿੱਚ ਇਹ ਹੈਗੀ ਆ। ਬਾਕੀ ਹਰ ਕੋਈ ਸਟੂਡੈਂਟ ਜਿਹੜਾ ਆਉਂਦਾ ਸੋਚ ਸਮਝ ਕੇ ਆਉਣਾ ਚਾਹੀਦਾ, ਪਲੈਨਿੰਗ ਹੋਣੀ ਚਾਹੀਦੀ ਹੈ। ਜਿੱਦਾਂ ਝੋਲਾ ਚੱਕ ਕੇ ਆਉਂਦੇ ਆ ਕੁਛ, ਤਾਂ ਫਿਰ ਪ੍ਰੋਬਲਮ ਤਾਂ ਹੋਣੀ ਆ ਜੀ। ਅਨਪਲੈਨਡ ਆਉਂਦੇ, ਹਾਂਜੀ ਅਨਪਲੈਨਡ ਆਉਂਦੇ ਆ। ਹੁਣ ਜੇ ਜਾਂ ਇੱਥੇ ਆ ਕੇ ਮਹੀਨੇ ਬਾਅਦ ਪ੍ਰੈਗਨੈਂਟ ਹੋ ਜਾਣਾ। ਹੁਣ ਤੁਸੀਂ ਵੀ ਕਾਲਜ ਗਏ ਹੋਗੇ ਜੀ, ਮੈਂ ਵੀ ਗਿਆ ਹੋਊਗਾ,
ਹੈ ਨਾ। ਤੁਹਾਡੇ ਨਾਲ ਕਿੰਨੇ ਬੱਚੀਆਂ ਪ੍ਰੈਗਨੈਂਟ ਸੀਗੀਆਂ ਮੈਨੂੰ ਦੱਸ ਦਿਓ। ਮੇਰੇ ਨਾਲ ਤਾਂ ਕੋਈ ਵੀ ਨਹੀਂ ਸੀ। ਹਾਂਜੀ ਤੁਹਾਡੇ ਨਾਲ ਵੀ ਕੋਈ ਨਹੀਂ ਹੋਣੀ। ਨੋ ਨੋ ਰਾਈਟ। ਸੋ ਇੱਥੇ ਆ ਕੇ ਯੂਨੀ ਜਾਣ ਦੇ ਬਜਾਏ ਪ੍ਰੈਗਨੈਂਟ ਹੋਣ ਦਾ ਮਤਲਬ ਕੀ ਹੈ ਜੀ? ਇਹਦਾ ਮਤਲਬ ਇਹੀ ਆ ਨਾ ਕਿ ਇੱਕ ਤਾਂ ਆਜ਼ਾਦੀ ਦੀ ਅਬਿਊਜ਼ ਹੋ ਰਹੀ ਆ ਕਿ ਕੋਈ ਹੈ ਨਹੀਂ, ਆਪਣਾ ਮਰਜ਼ੀ ਕਰ ਸਕਦੇ ਆ। ਪਰ ਦੂਜੀ ਗੱਲ ਇਹ ਕਿ ਆਪਾਂ ਪੜ੍ਹਨ ਤਾਂ ਆਏ ਨਹੀਂ, ਕਿ ਜਦੋਂ ਬੱਚਾ ਹੋ ਜਾਂਦਾ ਤਾਂ ਬੱਚਾ ਕੁੱਛੜ ਹੋ ਜਾਂਦਾ ਜੀ। ਤੁਹਾਡੇ ਬੱਚਾ ਤਾਂ 3 ਸਾਲ ਕੁੱਛੜ ਉਤਰਦਾ ਹੀ ਨਹੀਂ। ਤੇ ਇੱਥੇ ਕਿਹੜਾ ਸੱਸਾਂ ਹੈਗੀਆਂ ਜਾਂ ਭੂਆ ਹੈਗੀਆਂ, ਮਾਸੀ ਹੈਗੀਆਂ ਜੋ ਕਿ ਲੁੱਕ ਆਫਟਰ ਕਰੂਗੀ। ਹਰ ਬੰਦਾ ਤਾਂ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਆ। ਰਾਈਟ। ਸੋ ਇਹਦੇ ਵਿੱਚ ਇਹਦਾ ਮਤਲਬ ਇਹ ਆ ਕਿ ਇਹ ਇਰਾਦਿਆਂ ਦੇ ਹੁੰਦੇ ਆ ਜੀ। ਤੇ ਤੁਹਾਡੀ ਗੱਲ ਜੇ ਤੁਹਾਡੀ ਨੀਤ ਹੀ ਨਹੀਂ ਸਹੀ, ਜੇ ਤੁਹਾਡੀ ਨੀਤ ਹੀ ਨਹੀਂ ਸਹੀ, ਜਾਂ ਤੁਹਾਡੀ ਨੀਤ ਇਹੀ ਹੈ ਕਿ ਆਪਾਂ ਬਾਹਰ ਆ ਕੇ ਪੱਕੇ ਹੋਈਏ ਕਿਸੇ ਕਿਸਮ ਦੇ ਨਾਲ ਵੀ, ਤਾਂ ਤੁਸੀਂ ਕੋਈ ਪਲੈਨਿੰਗ ਨਹੀਂ ਕੀਤੀ। ਇਹ ਵੀ ਨਹੀਂ ਦੇਖਦੇ ਕਿ ਬੱਚੇ ਨੂੰ ਅਲੱਗ ਕਮਰਾ ਚਾਹੀਦਾ, ਬੱਚੇ ਨੂੰ ਟਿਊਸ਼ਨ ਚਾਹੀਦੀ ਆ, ਬੱਚੇ ਨੂੰ ਨਵੇਂ ਕੱਪੜੇ ਚਾਹੀਦੇ ਆ, ਬੱਚੇ ਨੂੰ ਡੇਲੀ ਫੂਡ ਚਾਹੀਦੀ ਆ, 24 ਘੰਟੇ ਕੇਅਰ ਚਾਹੀਦੀ ਆ। ਹੁਣ ਤੁਸੀਂ 4-4 ਬੱਚੇ ਇੱਕ ਰੂਮ 'ਚ ਰੱਖਣੇ ਆ, 3-3 ਬੱਚੇ ਇੱਕ ਰੂਮ 'ਚ ਰੱਖਣੇ ਆ। ਉਹ ਤਾਂ ਮੇਰੇ ਖਿਆਲ ਇੰਡੀਆ ਵਿੱਚ ਵੀ ਨਹੀਂ ਹੁੰਦਾ। ਨਹੀਂ, ਉੱਥੇ ਵੀ ਬੈਟਰ ਲਿਵਿੰਗ ਸਟਾਈਲ 'ਚ ਰਹਿੰਦੇ ਨੇ ਸਾਰੇ। ਸੋ ਫਿਰ ਇਹਦਾ ਮਤਲਬ ਮੈਂ ਸਮਝ ਹਮੇਸ਼ਾ ਮੈਂ ਅੱਜ ਤੱਕ ਨਹੀਂ ਮੈਂ ਸਮਝ ਪਾਇਆ ਇਸ ਚੀਜ਼ ਦਾ। ਤੇ ਉਹਦੇ ਵਿੱਚ ਹਾਂਜੀ ਕੁਐਸਚਨ ਹੀ ਕਾਫੀ ਵੱਡਾ ਇਸ਼ੂ ਆ ਜੀ। ਤੇ ਇਹ ਫਿਰ ਲੜਕੀਆਂ ਦੇ ਉੱਤੇ ਹੀ ਆ ਜੀ। ਲੜਕੇ ਤਾਂ ਲੜਕੀਆਂ ਹੀ ਦੋਨੋਂ ਫੈਸਲਾ ਕਰਦੇ ਆ ਕਿ ਬੇਬੀ ਲੈਣਾ ਜਾਂ ਨਹੀਂ ਲੈਣਾ। ਇਹ ਤਾਂ ਹੈ ਨਹੀਂ ਕਿ ਹੈ ਨਾ। ਇਹ ਤਾਂ ਆਪਾਂ ਸੋਚਣਾ ਚਾਹੀਦਾ। ਹੁਣ ਜੇ ਕੋਈ ਯੂਨੀ ਜਾਂਦਾ ਹੋਵੇ ਜਾਂ ਤੁਸੀਂ ਯੂਨੀ ਗਏ ਆ, ਮੈਂ ਯੂਨੀ ਗਿਆ, ਹੈ ਨਾ, ਆਪਾਂ ਦਾ ਮਨ ਤਾਂ ਇਹ ਤਾਂ ਕਦੇ ਵੀ ਨਹੀਂ ਸੀਗਾ ਕਿ ਆਪਾਂ ਬੱਚਾ ਕਰ ਲਈਏ ਜਾਂ ਸਾਡੇ ਬੱਚੇ ਵੀ ਯੂਨੀ ਜਾਣ। ਆਪਾਂ ਇਹ ਯੂਨੀ ਥੋੜ੍ਹੀ ਭੇਜਣੇ ਤੋੜ ਕੇ ਕਿ ਕੋਈ ਗੱਲ ਨਹੀਂ ਧੀਏ ਤੂੰ ਬੱਚਾ ਜਮਾਇਆ, ਕੋਈ ਗੱਲ ਨਹੀਂ, ਤੇਰਾ ਕੋਰਸ ਪੂਰਾ ਹੋਵੇ ਨਾ ਹੋਵੇ 9 ਮਹੀਨਿਆਂ ਬਾਅਦ ਤੂੰ ਜਵਾਕ ਤੇ ਲੈ ਕੇ ਆ, ਹੈ ਨਾ। ਇਹ ਕਿਹੜੀ ਮੱਤ ਹੋਈ, ਕਿਹੜੀ ਐਜੂਕੇਸ਼ਨ ਹੋਈ, ਕਿਹੜੀ ਸਿੱਖਿਆ ਹੋਈ। ਸੋ ਇਸ ਚੀਜ਼ ਦੇ ਆਪਾਂ ਖੁਦ ਜ਼ਿੰਮੇਵਾਰ ਆ। ਇੱਕ ਕਿਸਮ ਦੇ ਜੋ ਤਕਲੀਫਾਂ ਹੋਣੀਆਂ ਹੈਗੀਆਂ ਬਾਕੀ ਕੌਮਾਂ ਦੇ ਵੀ ਆਉਂਦੇ ਹੀ ਆ ਜੀ। ਚਾਈਨਾ ਤੋਂ ਆਉਂਦੇ ਆ, ਅਮਰੀਕਾ ਤੋਂ ਆਉਂਦੇ ਆ, ਜਰਮਨ ਤੋਂ ਆਉਂਦੇ ਆ। ਉਹ ਹਾਲ ਨਹੀਂ ਜੋ ਸਾਡੀ ਇਸ ਵੇਲੇ ਪੰਜਾਬੀਆਂ ਦਾ ਹਾਲ ਹੈਗਾ ਆ। ਹਾਂਜੀ। ਫਿਰ ਆਪਣੀ ਯੂਨੀ ਤੋਂ ਤੁਸੀਂ 70 ਮੀਲ ਦੂਰ ਰਹਿਣਾ, ਹੈ ਨਾ। ਜੇ ਤੁਹਾਡੀ ਯੂਨੀ ਚੰਡੀਗੜ੍ਹ ਹੋਵੇ, ਤੁਸੀਂ ਚੇਨਈ ਥੋੜ੍ਹੀ ਜਾ ਕੇ ਰਹਿਣਾ। ਪੀਪਲ ਦੀ ਯੂਨੀ ਸਕਾਟਲੈਂਡ ਆ, ਰਹਿ ਸਾਊਥ ਹਾਲ ਰਹੇ ਆ ਜੀ। ਸੋ ਓਬਵੀਅਸਲੀ ਕੋਈ ਇੰਟੈਂਸ਼ਨ ਨਹੀਂ ਹੈਗੀ ਯੂਨੀ ਜਾਣ ਦੀ। ਸੋ ਇੱਕ ਕਿਸਮ ਦਾ ਜਦੋਂ ਤੁਸੀਂ ਵੀਜ਼ੇ ਨੂੰ ਜ਼ਰੀਆ ਬਣਾ ਲੈਂਦੇ ਕਿ ਜੀ ਆਪਾਂ ਇੱਥੇ ਲੰਘਣਾ ਹੀ ਆ, ਤਾਂ ਉਹਦੀ ਕੋਈ ਤੁਸੀਂ ਦੇਖਦੇ ਨਹੀਂ ਕਿ ਗਾਹਾਂ ਕੌਨਸੀਕੁਐਂਸ ਕੀ ਹੋਊਗਾ ਜਾਂ ਤੁਸੀਂ ਕੋਈ ਉਹਦੀ ਪਲੈਨਿੰਗ ਨਹੀਂ ਕਰਨੀ, ਫਿਰ ਨਤੀਜੇ ਤਾਂ ਬੁਰੇ ਹੋਣੇ ਹੀ ਆ ਜੀ। ਸਰ ਇਹਦਾ ਫਿਰ ਇੱਕ ਇਹ ਵੀ ਕੌਨਸੀਕੁਐਂਸ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਸਾਲਾਂ ਪਹਿਲਾਂ, ਚਲੋ ਹੁਣ ਆਉਣਾ ਤਾਂ ਸਭ ਨੇ ਹੀ ਹੈ ਨਾ, ਜਿਸ ਤਰ੍ਹਾਂ ਹਰ ਜਨਰੇਸ਼ਨ ਜਿਹੜੀ ਇੱਥੇ ਆ ਰਹੀ ਹੈ ਅਲੱਗ-ਅਲੱਗ ਤਰੀਕੇ ਨਾਲ। ਪਹਿਲੀ ਜਨਰੇਸ਼ਨ ਹੋਰ ਤਰੀਕੇ ਨਾਲ, ਉਸ ਤੋਂ ਬਾਅਦ ਜਾਂ ਹੁਣ ਵੀ ਆ ਰਹੇ ਨੇ, ਮਤਲਬ ਕਿ ਐਨੀ ਹਾਊ ਆਪਣੇ ਅਲੱਗ-ਅਲੱਗ ਤਰੀਕੇ ਨਾਲ। ਪਰ ਜਿਸ ਤਰ੍ਹਾਂ ਪਹਿਲਾਂ ਆਏ ਸੀਗੇ ਬਹੁਤ ਜ਼ਿਆਦਾ, ਜੋ ਤੁਸੀਂ ਪਹਿਲਾਂ ਹੀ ਕਲੀਅਰ ਕਰ ਚੁੱਕੇ ਆ ਵੀ ਉਹ ਕਹਿੰਦੇ ਕਿ ਅਸੀਂ ਤਾਂ ਹੁਣ ਹੋ ਜਾਈਏ, ਸੈੱਟ ਹੋ ਜਾਈਏ। ਹੁਣ ਜਿਹੜਾ ਨਵਾਂ ਆਇਆ ਆ ਇਹ ਨਾ ਕੋਈ ਸੈੱਟ ਹੋਵੇ, ਇਸ ਤਰ੍ਹਾਂ ਦੀ ਵੀ ਮੈਂਟੈਲਿਟੀ ਵਾਲੇ ਹੈਗੇ ਨੇ, ਕਈ ਨਹੀਂ ਵੀ ਹੈਗੇ। ਬਟ ਇਹਦੇ 'ਚ ਇਹ ਵੀ ਹੈਗਾ ਕਿ ਜਿਸ ਤਰ੍ਹਾਂ ਪਹਿਲੀ ਕਮਿਊਨਿਟੀ, ਜਿਵੇਂ ਸਾਡੇ ਪਹਿਲੇ ਬਜ਼ੁਰਗ ਸੀ, ਜਿਵੇਂ ਸਿੱਖ ਕਮਿਊਨਿਟੀ ਸੀ, ਉਹਨਾਂ ਨੇ ਬਹੁਤ ਹਾਰਡ ਵਰਕ ਕੀਤਾ, ਇੱਕ ਰੈਪੂਟੇਸ਼ਨ, ਇੱਕ ਇਮੇਜ ਆਪਣੀ ਇਸ ਕੰਟਰੀ ਦੇ ਵਿੱਚ ਬਣਾਈ ਹੈ ਨਾ ਕਿ ਵੀ ਆਰ ਹਾਰਡ ਵਰਕਿੰਗ ਪੀਪਲ, ਵੀ ਆਰ ਮਾਰਸ਼ਲ ਰੇਸ ਐਂਡ ਐਵਰੀਥਿੰਗ, ਹੈ ਨਾ। ਲਾਈਕ ਲੋਟ ਆਫ ਗੁੱਡ ਥਿੰਗਸ ਅਬਾਊਟ ਸਿੱਖ ਕਮਿਊਨਿਟੀ। ਪਰ ਕਿ ਜਿਸ ਤਰ੍ਹਾਂ ਹੁਣ ਆਹ ਸਾਰੀਆਂ ਚੀਜ਼ਾਂ ਆ ਰਹੀਆਂ ਨੇ ਓਵਰਆਲ ਗੌਰਮੈਂਟ ਲੈਵਲ ਤੇ, ਔਨ ਹਾਇਰ ਲੈਵਲ ਤੇ ਜਿਹੜੀਆਂ ਬੋਡੀਜ਼ ਹੈਗੀਆਂ, ਕਿ ਕਮਿਊਨਿਟੀ ਦਾ ਬੈਡ ਇੰਪੈਕਟ ਵੀ ਪੈ ਰਿਹਾ ਇਸ ਚੀਜ਼ ਤੇ। ਆਫ ਕੋਰਸ ਦੇਖੋ ਕੋਈ ਵੀ ਗਲਤ ਚੀਜ਼ ਹੁੰਦੀ ਆ ਕਮਿਊਨਿਟੀ ਦਾ ਬੈਡ ਹੁੰਦਾ ਹੀ ਆ, ਇਸ਼ੂ ਹੁੰਦਾ ਹੀ ਆ। ਹੁਣ ਸਾਊਥ ਹਾਲ ਵਿੱਚ ਜੇ ਹਰ ਹਫ਼ਤੇ ਕੋਈ ਨਾ ਕੋਈ ਕਿਸੇ ਦੇ ਛੁਰਾ ਵੱਜਦਾ ਆ ਤਾਂ ਸਾਊਥ ਹਾਲ ਦਾ ਬਦਨਾਮ ਹੀ ਹੁੰਦਾ ਨਾ, ਤਾਂ ਕਮਿਊਨਿਟੀ ਦਾ ਨਾਂ ਬਦਨਾਮ ਹੀ ਹੋਣਾ ਆ। ਸੋ ਆਪਾਂ ਇਹ 'ਚ ਹੁਣ ਜਿਹੜਾ ਮੈਂ ਪ੍ਰੋਗਰਾਮ ਕਰਦਾ ਹੁੰਦਾ ਮਹੀਨੇ 'ਚ ਇੱਕ ਵਾਰੀ ਆ ਕ੍ਰਾਈਮ ਵਾਚ ਵਾਲਾ, ਉਹਦੇ ਵਿੱਚ ਆਪਣੇ ਹੀ ਹੁੰਦੇ, ਉਹਦੇ 'ਚ ਕਿਹੜਾ ਗੁੱਡ ਇੰਪ੍ਰੈਸ਼ਨ ਥੋੜ੍ਹੀ ਹੁੰਦਾ ਉਸ ਚੀਜ਼ ਦਾ। ਆਪਣੇ ਲੋਕ ਕਿੱਦਾਂ ਠੱਗੀਆਂ ਫਰੋਡ ਕਰ ਰਹੇ, ਭਾਵੇਂ ਉਹ ਪੱਕੇ ਆ ਭਾਵੇਂ ਕੱਚੇ ਆ। ਕੱਚਿਆਂ ਦਾ ਨਹੀਂ ਰੌਲਾ, ਇਹ ਤਾਂ ਰੌਲਾ ਜੀ ਸਹੀ ਗਲਤ ਦਾ ਹੈਗਾ ਆ ਕਿ ਸਾਡੇ ਜੋ ਜਿਹੜੇ ਬਜ਼ੁਰਗ ਆਏ ਆ ਉਹਨਾਂ ਨੇ ਬਹੁਤ ਤਕਲੀਫਾਂ ਦੇ ਵਿੱਚ, ਬਹੁਤ ਰੇਸਿਜ਼ਮ ਦੇ ਟਾਈਮ ਵਿੱਚ, ਜਦੋਂ ਲੋਕ ਉਹਨਾਂ ਦੇ ਮੂੰਹਾਂ 'ਤੇ ਥੁੱਕਦੇ ਸੀਗੇ, ਕੰਮ 'ਤੇ ਉਹਨਾਂ ਨੂੰ ਬੱਸਾਂ 'ਤੇ ਬੈਠਣ ਨਹੀਂ ਦਿੰਦੇ ਸੀਗੇ, ਉਹਨਾਂ ਨੂੰ ਅਲੱਗ ਬਿਠਾਇਆ ਜਾਂਦਾ ਸੀਗਾ, ਉਹਨਾਂ ਦੇ ਘਰਾਂ 'ਚ ਪੱਥਰ ਮਾਰੇ ਜਾਂਦੇ ਸੀ ਸ਼ੀਸ਼ਿਆਂ 'ਚ ਹਰ ਹਫ਼ਤੇ, ਉਹਨਾਂ ਦੇ ਜਵਾਕਾਂ ਨੂੰ, ਬੱਚਿਆਂ ਨੂੰ ਕੁੱਟਿਆ ਜਾਂਦਾ ਸੀ ਹਰ ਹਫ਼ਤੇ। ਮੈਂ ਤਾਂ ਖੁਦ ਦੇਖਿਆ, ਖੁਦ ਉਸ ਚੀਜ਼ਾਂ ਦੇ ਵਿੱਚ ਗੁਜ਼ਰਿਆ। ਸੋ ਇਹ ਚੀਜ਼ਾਂ ਦੇ ਵਿੱਚ ਹਰ ਹਫ਼ਤੇ ਕੋਈ ਨਾ ਕੋਈ ਅਟੈਕ ਹੁੰਦਾ ਸੀ। ਉਹਨਾਂ ਦੇ ਸਕਿਨ ਹੈਡਾਂ ਨੇ ਕਿੱਦਾਂ ਕੁੱਟਦੇ ਹੁੰਦੇ ਸੀ ਬੱਚੇ। ਉਹਨਾਂ ਨੇ ਉਸ ਤਕਲੀਫਾਂ ਦੇ ਵਿੱਚ ਕੰਮ ਕੀਤਾ, ਫਾਊਂਡਰੀਆਂ ਦੇ ਵਿੱਚ ਮਿਹਨਤ ਵਾਲਾ ਹਾਰਡ ਕੰਮ ਕੀਤਾ, ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਤਾਂ ਆਪਣਾ ਇੱਕ ਇੱਜ਼ਤ, ਇੱਕ ਰੁਤਬਾ ਬਣਾਇਆ। ਹੁਣ ਜੇ ਕੋਈ ਆ ਕੇ ਤੁਹਾਡੀ ਕਮਿਊਨਿਟੀ ਤੋਂ ਪਹਿਲਾਂ ਕਹੇ ਜੀ ਆਪਾਂ ਤਾਂ ਤੁਹਾਡੇ ਨਾਲ ਹੀ ਆ, ਤੁਹਾਡਾ ਹਿੱਸਾ ਹੀ ਆ, ਪਰ ਫਿਰ ਤੁਹਾਡੀ ਕਮਿਊਨਿਟੀ ਨੂੰ ਅੰਡਰਮਾਈਨ ਕਰੇ ਬਿਲਕੁਲ ਪੁੱਠੇ ਕੰਮ ਕਰਕੇ, ਤਾਂ ਤੁਹਾਡਾ ਵੀ ਫਰਜ਼, ਸਾਡਾ ਵੀ ਫਰਜ਼ ਬਣਦਾ ਜੀ ਕਿ ਆਪਾਂ ਇਹ ਲੋਕਾਂ ਨੂੰ ਪਛਾਣੀਏ ਅਤੇ ਇਹਨਾਂ ਨੂੰ ਦੂਰ ਕੱਢੀਏ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਤੁਹਾਡੇ ਜੇ ਘਰ 'ਚ ਕੋਈ ਖਰਾਬ ਬੰਦਾ ਰਹਿ ਰਿਹਾ ਤਾਂ ਉਹਨੂੰ ਤੁਹਾਨੂੰ ਪਹਿਲਾਂ ਹੀ ਕਹਿ ਦੇਣਾ ਚਾਹੀਦਾ ਕਿ ਬਾਬਾ ਤੂੰ ਤੁਰ, ਤੂੰ ਜਾ, ਸਾਡਾ ਨਾਂ ਨਾ ਬਦਨਾਮ ਕਰ, ਤੈਨੂੰ ਲੱਭਣ ਆਉਣਾ ਪੁਲਿਸ ਨੇ, ਕਿਤੇ ਸਾਰੇ ਰਗੜੇ ਜਾਣੇ ਆ।
ਉਹਦੇ ਵਿੱਚ ਔਰ ਹੁੰਦਾ ਵੀ ਇਹੀ ਆ ਅਕਸਰ ਜਦੋਂ ਇਮੀਗ੍ਰੇਸ਼ਨ ਦਾ ਛਾਪਾ ਪੈਂਦਾ ਲੱਭਣ ਕਿਸੇ ਨੂੰ ਆਉਂਦੇ ਉਹ ਫੜ ਕੇ ਕਿਸੇ ਹੋਰ ਨੂੰ ਲੈ ਜਾਂਦੇ ਆ। ਬਟ ਪ੍ਰੋਬਲਮ ਇਹ ਆ ਕਿ ਅੱਜ ਕੱਲ੍ਹ ਜੋ ਹੋ ਗਿਆ ਆਪਾਂ ਸ਼ਹਿ ਦੇਣ ਲੱਗ ਪਏ ਗਲਤ ਬੰਦਿਆਂ ਨੂੰ। ਕੋਈ ਗੱਲ ਨਹੀਂ ਤੂੰ ਟੈਕਸ ਦਾ ਫਰੋਡ ਕਰ ਲਾ, ਕੋਈ ਗੱਲ ਨਹੀਂ ਮੇਰਾ ਵੀ ਤੂੰ 2 ਨੰਬਰ ਦਾ ਵਿਆਹ ਕਰ ਲਾ, ਕੋਈ ਗੱਲ ਨਹੀਂ ਫੇਰ ਕੀ ਹੋ ਗਿਆ, ਫੇਰ ਕਹਿੰਦੇ ਤੂੰ ਕੀ ਕਰਨਾ ਪੜ੍ਹ ਕੇ ਨਿਆਣੇ ਕਰ। ਆ ਜਿਹੜੇ ਸਟੂਡੈਂਟ ਹੁਣ ਆ ਰਹੇ ਆ ਨਿਆਣੇ ਕਰ ਰਹੇ ਆ ਇਹਨਾਂ ਨੂੰ ਸਲਾਹਾਂ ਕੌਣ ਦੇ ਰਿਹਾ ਕਿ ਬੱਚੇ ਕਰੋ ਰਾਦਰ ਕਿਉਂ ਨਾ ਜਾਓ? ਉਹੀ ਦੇ ਰਹੇ ਜੋ ਆਲਰੇਡੀ ਇੱਥੇ ਹੈਗੇ ਆ, ਹੈ ਨਾ। ਇਹ ਤਾਂ ਹੈ ਨਹੀਂ ਕਿ ਉਹ ਸੋਚ ਕੇ ਆਉਂਦੇ ਪਿੱਛੋਂ। ਸੋ ਇਹ ਚੀਜ਼ ਦਾ ਮੱਤਾਂ ਵੀ ਦੇਣ ਵਾਲੇ ਆਪਾਂ ਆ, ਸਹੀ ਸਿੱਖਿਆ ਵੀ ਆਪਾਂ ਦੇ ਸਕਦੇ ਹਾਂ ਔਰ ਗਲਤ ਵੀ ਦੇ ਸਕਦੇ ਹਾਂ। ਸੋ ਇਹ ਤਾਂ ਸਾਡੇ ਤੇ ਆ ਗਈ ਕਿ ਆਪਾਂ ਸਿੱਖਿਆ ਕਿਸ ਤਰ੍ਹਾਂ ਦੇਣੀ ਬੱਚੇ ਨੂੰ। ਤੁਹਾਡੇ ਘਰ ਬੱਚਾ ਹੈ, ਮੇਰੇ ਘਰ ਬੱਚਾ ਹੈ, ਮੇਰਾ ਬਹੁਤ ਬੜਾ ਹੱਥ ਹੈ ਕਿ ਮੈਂ ਉਹਨੂੰ ਕੱਲ੍ਹ ਨੂੰ ਚੋਰ ਬਣਾਵਾਂ ਜਾਂ ਉਹਨੂੰ ਪੁਲਿਸ ਅਫਸਰ ਬਣਾਵਾਂ ਜਾਂ ਉਹਨੂੰ ਸਹੀ ਬਣਾਵਾਂ। ਸੱਚ ਔਰ ਝੂਠ ਵਿੱਚ ਦੱਸਣੇ ਦਾ ਹਮੇਸ਼ਾ ਜੋ ਨਜ਼ਦੀਕ ਹੁੰਦੇ ਆ ਉਹ ਹੁੰਦੇ ਆ। ਪ੍ਰੋਬਲਮ ਹੈ ਕਿ ਜਿਹੜੇ ਸਟੂਡੈਂਟ ਆਉਂਦੇ ਉਹਨਾਂ ਦੇ ਮਾਪੇ ਨਹੀਂ ਇੱਥੇ ਹੁੰਦੇ ਗਾਈਡੈਂਸ ਲਈ। ਸੋ ਉਹਨਾਂ ਨੂੰ ਬਹੁਤ ਵਾਰੀ ਅਕਸਰ ਗਲਤ ਲੋਕ the problem is they live in very fantasy world. ਉਹ ਰਿਐਲਿਟੀ ਹੁਣ ਤਾਂ ਥੋੜਾ ਬਹੁਤਾ ਪਤਾ ਲੱਗ ਗਿਆ ਹੋਏਗਾ ਤੇ ਪਤਾ ਨਹੀਂ ਉਹਨਾਂ ਦੇ ਦਿਮਾਗ ਕੀ ਫੈਂਟੈਸੀ ਹੁੰਦੀ ਕਿ ਅਸੀਂ ਕਿੱਥੇ ਜਾ ਰਹੇ ਹਾਂ, ਕਿਹੜੀ ਪਰੀਆਂ ਦੀ ਦੁਨੀਆ 'ਚ ਜਾ ਰਹੇ ਹਾਂ, ਉੱਥੇ ਜਾ ਕੇ ਕੀ ਹੋਣਾ, ਕਿਹੜੇ ਬ੍ਰਾਂਡਡ ਕੱਪੜੇ ਪਾਉਣੇ ਆ, ਕੀ ਹੋਣਾ। ਰਿਐਲਿਟੀ ਦੇ ਵਿੱਚ ਉਹ ਆਈ ਥਿੰਕ ਉਹਨਾਂ ਨੇ ਥਿੰਕ ਹੀ ਨਹੀਂ ਕੀਤਾ ਹੁੰਦਾ ਜਾਂ ਸ਼ਾਇਦ ਉਹਨਾਂ ਉੱਪਰ ਪ੍ਰੈਸ਼ਰ ਹੀ ਇੰਨਾ ਹੁੰਦਾ ਆ ਪੇਰੈਂਟਸ ਦਾ ਕਿ ਇੱਕ ਵਾਰ ਚਲੇ ਜਾਓ ਤੇ ਮੁੜ ਕੇ ਇੱਕ ਵਾਰ ਚਲੇ ਗਏ ਫਿਰ ਵਾਪਸ ਨਾ ਆਇਓ। ਆਈ ਡੋਂਟ ਨੋ ਵਾਟਸ ਰਿਐਲਿਟੀ, ਗੋਡ ਨੋਜ਼, ਹੈ ਨਾ। ਆਪਾਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ ਬਟ ਇੰਨਾ ਮੈਂ ਜ਼ਰੂਰ ਕਹਾਂਗੀ ਕਿ ਜੋ ਰਿਐਲਿਟੀ ਹੁੰਦੀ ਹੈ ਰੀਅਲ ਵਰਲਡ ਤੋਂ ਉਹਨਾਂ ਦੇ ਵਾਸਤੇ ਉਹਨਾਂ ਦਾ ਵਾਸਤਾ ਨਹੀਂ ਹੁੰਦਾ ਉਸ ਚੀਜ਼ ਦੇ ਨਾਲ। ਸ਼ਾਇਦ ਇਸ ਲਈ ਉਹ ਗਲਤੀ ਕਰ ਬੈਠਦੇ ਨੇ। ਬਾਕੀ ਚਲੋ ਪਰਮਾਤਮਾ ਭਲਾ ਕਰੇ ਸਭ ਦਾ। ਰੱਬ ਸਾਰਿਆਂ ਨੂੰ ਮੱਤ ਦੇਵੇ ਜੀ, ਸਿੱਧੀ ਜੀ ਗੱਲ ਹੈ ਨਾ। ਸਾਰਿਆਂ ਨੂੰ ਅਕਲ ਬਖਸ਼ੇ। ਓਕੇ, ਸਤਿ ਸ਼੍ਰੀ ਅਕਾਲ ਜੀ। ਸੋ ਹਾਂਜੀ, ਰੱਬ ਸਾਰਿਆਂ ਨੂੰ ਅਕਲ ਦੇਵੇ ਜੀ। ਥੋੜ੍ਹੀ ਬਹੁਤੀ ਤਾਂ ਸਾਰਿਆਂ ਨੂੰ ਦਿੱਤੀ ਹੁੰਦੀ ਹੈ ਅਤੇ ਉਹ ਵਰਤਣੀ ਤੁਹਾਡੇ 'ਤੇ ਹੁੰਦਾ ਹੈ ਨਾ। ਗੱਲ ਇਹ ਹੁੰਦੀ ਆ। ਸੋ ਪ੍ਰੋਬਲਮਾਂ ਕਿਉਂ ਆਉਂਦੀਆਂ? ਕਿਉਂਕਿ ਆਪਾਂ ਗਲਤ ਗੱਲਾਂ 'ਚ ਆ ਜਾਂਦੇ ਹਾਂ। ਫੈਂਟਸੀ ਵਰਲਡ ਜੋ ਹੈ ਭੈਣ ਜੀ ਕਹਿ ਗਏ ਨੇ ਕਿ ਜੀ ਫੈਂਟਸੀ ਵਰਲਡ ਵਿੱਚ ਆਪਾਂ ਰਹਿੰਦੇ ਹਾਂ। ਸੱਚ ਭਾਵੇਂ ਸੱਚ ਨਾਲ ਇੱਕ ਬੰਦਾ ਵੀ ਖੜਾ ਹੋਵੇ ਉਹ ਰਹਿੰਦਾ ਸੱਚ ਹੀ ਆ, ਝੂਠ 1000 ਬੰਦੇ ਵੀ ਬੋਲਣ ਉਹ ਰਹਿਣਾ ਝੂਠ ਹੀ ਆ। ਇੰਨੀ ਕੁ ਗੱਲ ਹੈ ਜੀ। ਹਾਂਜੀ, ਹੁਣ ਆਪਾਂ ਜਾਣਾ ਅਗਲੇ ਕਾਲਰ ਦੇਖਦੇ ਕੌਣ ਹੈ ਲਾਈਨ 'ਤੇ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਭਾਜੀ ਪ੍ਰੋਗਰਾਮ ਬਹੁਤ ਸੋਹਣਾ, ਮੈਂ ਹਰੇਕ ਫਰਾਈਡੇ ਸੁਣਦਾ। ਥੈਂਕ ਯੂ ਵੀਰੇ, ਥੈਂਕ ਯੂ ਤੁਹਾਡਾ। ਹਾਂਜੀ ਭਾਜੀ, ਮੈਨੂੰ ਸਲਾਹ ਚਾਹੀਦੀ ਸੀ। ਪੁੱਛੋ ਮੇਰਾ ਵੀ। ਸਾਡੇ ਕੋਲ 2.5 ਸਾਲ ਦਾ ਵੀਜ਼ਾ ਆ, ਮੇਰੀ ਡਾਟਰ ਕੋ ਵੀ ਹੈ ਜੀ, ਤੇ ਅਸੀਂ ਇੰਡੀਆ ਜਾਣਾ ਵੀ ਜਿੱਦਾਂ ਫਿਰ ਸਾਡਾ ਸਿਆਕ ਐਕਸਟੈਂਸ਼ਨ ਆ ਜਿੱਦਾਂ ਦਸੰਬਰ ਦੇ ਵਿੱਚ। ਜੇ ਅਸੀਂ ਛੋਟੀ ਬੇਟੀ ਦਾ ਆ ਕੇ ਲਗਵਾਉਣਾ ਜ਼ਰੂਰੀ ਹੈ ਨਾਲ ਕਿ ਠਹਿਰ ਕੇ ਵੀ ਅਪਲਾਈ ਕਰ ਸਕਦੇ ਸੀ? ਦੋਨੇ ਹਸਬੈਂਡ ਵਾਈਫ ਐਕਸਟੈਂਡ ਕਰਾ ਨਹੀਂ ਮਤਲਬ ਕਿੱਦਾਂ ਸਮਝਿਆ ਨਹੀਂ ਮੈਂ। ਬੱਚੀ ਕੋ ਵੀ ਵੀਜ਼ਾ ਹੈ? ਨਹੀਂ ਸਾਡੇ ਕੋਲ ਹੈਗਾ, ਮੇਰੀ ਛੋਟੀ ਬੱਚੀ ਕੋ ਵੀ ਹੈਗਾ ਤੇ ਇੱਕ ਚਾਈਲਡ ਸਾਡਾ ਬ੍ਰਿਟਿਸ਼ ਹੈ, 2 ਬੱਚੇ। ਓਕੇ, ਤਾਂ ਫਿਰ ਵੀਜ਼ਾ ਕਿਹਨੂੰ ਚਾਹੀਦਾ? ਵੀਜ਼ਾ ਜਿੱਦਾਂ ਸਾਡਾ ਆ ਕੇ ਤਿੰਨਾਂ ਦੀ ਐਕਸਟੈਂਸ਼ਨ ਹੈ ਦੁਬਾਰੀ, ਜਿੱਦਾਂ ਐਕਸਟੈਂਡ ਕਰਵਾਉਣਾ ਵੀਜ਼ਾ। ਤੇ ਅਸੀਂ ਜੇ ਹਸਬੈਂਡ ਵਾਈਫ ਦੋਨੇ ਕਰਵਾ ਲਈਏ, ਜੇ ਬੱਚੇ ਦਾ ਫਿਰ ਬਾਅਦ ਵਿੱਚ 2-4 ਮਹੀਨੇ ਰੁਕ ਕੇ ਕਰਵਾ ਲਈਏ ਤਾਂ ਕਰਵਾ ਸਕਦੇ ਜੀ? ਮੇਰਾ ਵੀ ਬੈਟਰ ਰਹੀ ਹੈ ਇਕੱਠਿਆਂ ਦਾ ਕਰ ਲਓ ਤੁਸੀਂ। ਠੀਕ ਹੈ ਜੀ। ਬੱਚਿਆਂ ਨਾਲ ਕਾਹਨੂੰ ਜ਼ੁਲਮ ਕਰਨਾ? ਮੇਰਾ ਵੀ ਇਹਨਾਂ ਦੇ ਸਿਰ ਤੇ ਵੀਜ਼ਾ ਮਿਲਿਆ ਤੁਹਾਨੂੰ, ਫਿਰ ਬਾਅਦ 'ਚ ਆਪਾਂ ਕਹਿੰਦੇ ਕਿ ਇਹਨਾਂ ਲਈ ਕਰ ਰਹੇ ਸਾਰਾ ਕੁਛ, ਹੈ ਨਾ। ਜੇ ਤੈਨੂੰ ਕੋਈ ਕਹੇ ਵੀਰੇ ਕਿ ਤੇਰੀ ਵਾਈਫ ਤਾਂ ਬੱਚੀ ਦਾ ਲਵਾ ਲੈਂਦੇ, ਤੇਰਾ ਰਹਿਣ ਦਿੰਦੇ 2-3 ਮਹੀਨੇ, ਲੱਗੂਗਾ ਨਾ ਦੁੱਖ? ਹਾਂਜੀ ਇਹ ਤਾਂ ਹੈ। ਹਾਂ ਮੇਰਾ ਵੀ ਤੇ ਜਿੱਦਾਂ ਚੀਜ਼ ਸੁਣ ਪੈ ਗਈ ਨਾ ਮੇਰੇ ਗੱਲ ਦੀ ਸੁਣ ਕੇ, ਉੱਦਾਂ ਹੀ ਬੱਚੇ ਦੇ ਪੈਣੀ ਆ। ਮੇਰਾ ਵੀ ਲਵਾ ਦਿਓ। ਮੇਰਾ ਵੀ ਕੋਈ ਗੱਲ ਨਹੀਂ, ਪੈਸੇ ਕਮਾਉਣ ਨੂੰ ਬਹੁਤ ਟਾਈਮ ਹੈਗਾ। ਮੇਰਾ ਵੀ ਸਾਰੀ ਉਮਰ ਪਈ ਦਿਹਾੜੀਆਂ ਤੇ, ਤੁਸੀਂ 7 ਦਿਨ ਵੀ ਲਾਓ ਨਾ ਦਿਹਾੜੀਆਂ ਨਹੀਂ ਮੁੱਕਣੀਆਂ। ਹਾਂ ਨਹੀਂ ਸਹੀ ਹੈ। ਹਾਂ, ਆ ਜਿਹੜੇ ਪੈਸੇ ਜੋੜ ਕੇ ਰੱਖੇ ਹੋ ਇਹੀ ਕੰਮਾਂ ਲਈ ਆ। ਮੇਰਾ ਵੀ ਲਾ ਦੇ। ਹਾਂ ਹਾਂਜੀ ਠੀਕ ਹੈ, ਇਕੱਠੇ ਕਰ ਲਓਗੇ। ਬਾਅਦ 'ਚ ਐਵੇਂ ਕਿਤੇ ਪਾਲਿਸੀ ਚੇਂਜ ਹੋ ਗਈ, ਇਹਨਾਂ ਨੇ ਕਾਨੂੰਨ ਬਦਲ ਦਿੱਤੇ, ਜਾਂ ਕਿਤੇ ਉਹਨਾਂ ਨੇ ਕਿਤੇ ਜਨਵਰੀ ਫਰਵਰੀ 'ਚ ID ਮੰਗ ਲਈ ਸਕੂਲ ਵਾਲਿਆਂ ਨੇ, ਤਾਂ ਕਿੱਥੋਂ ਫਿਰ ਖੜੇ ਪੈਰ ਆਪਾਂ ਦੇਵਾਂਗੇ, ਹੈ ਨਾ। ਹਾਂਜੀ ਠੀਕ ਹੈ ਜੀ, ਠੀਕ ਹੈ ਮੇਰਾ ਵੀ, ਠੀਕ ਹੈ, ਥੈਂਕ ਯੂ ਮੇਰਾ ਵੀ। ਜਿਹੜੇ ਢਿੱਡੋਂ ਜੰਮੇ ਆ ਜੀ ਉਹਨਾਂ ਨਾਲ ਨਾ ਜ਼ੁਲਮ ਕਰੋ। ਹਾਂਜੀ ਚਲੋ ਜੀ। ਹਾਂਜੀ ਮੇਰਾ ਖਿਆਲ ਹੈ ਮਿੰਟ ਸਾਡੇ ਕੋਲ ਰਹਿ ਗਏ 10 ਅਤੇ ਜਿਨ ਸਲਾਹਾਂ ਲੈਣੀਆਂ ਲੈ ਲਓ ਜੀ। ਵੀਜ਼ੇ ਜਿਹੜੇ ਤੁਸੀਂ ਇਕੱਠੇ ਲੱਗੇ ਹੁੰਦੇ ਅਤੇ ਇਹਨਾਂ ਨੂੰ ਇਕੱਠੇ ਲਾਉਣ ਦਾ ਹੀ ਫਾਇਦਾ ਹੁੰਦਾ। ਅਤੇ ਆਪਾਂ ਬਿਨਾਂ ਵੀਜ਼ੇ ਤੋਂ ਜੇ ਆਪਾਂ ਰਹਿਣ ਦਾ ਸਾਨੂੰ ਮੌਕਾ ਨਾ ਹੀ ਮਿਲੇ ਤਾਂ ਇੰਨਾ ਵਧੀਆ ਹੈ ਜੀ। ਵੀਜ਼ੇ ਦੇ ਵਿੱਚ ਗੈਪ ਨਾ ਪਾਈਏ, ਕਿਉਂਕਿ ਹਾਂ ਜਦੋਂ ਆਪਾਂ ਪੱਕੇ ਹੋਣਾ ਤਾਂ ਅਗਲਿਆਂ ਨੇ ਦੇਖਣਾ ਕਿ ਜੀ ਇੰਨੇ ਗੈਪ ਤੁਸੀਂ ਰਹੇ ਆ, ਤਾਂ ਹੋਰ ਨਾ ਪੱਕੇ ਹੋਣ ਦੇ ਵਿੱਚ ਤੁਹਾਡਾ ਵਿਘਨ ਪੈ ਜਾਵੇ ਕੱਲ੍ਹ ਨੂੰ। ਚਲੋ ਜੀ ਹੁਣ ਕਾਲ ਨਾਲ ਜਾਂਦੇ, ਦੇਖਦੇ ਕੌਣ ਹੈ ਲਾਈਨ 'ਤੇ। ਹੈਲੋ ਹਰਜਾਬ ਜੀ, ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ, ਬਹੁਤ ਵਧੀਆ। ਹਰਜਾਬ ਜੀ ਪ੍ਰੋਗਰਾਮ ਬੜਾ ਜ਼ਬਰਦਸਤ ਹੈ ਤੇ ਜਿੰਨੀ ਤਾਰੀਫ ਕੀਤੀ ਜਾਏ ਤੇ ਘੱਟ ਹੈ। ਤੁਸੀਂ ਥੈਂਕ ਯੂ ਸਰ, ਥੈਂਕ ਯੂ।
ਇੱਕ ਕੁਐਸਚਨ ਹੈ ਸੀ, ਅਗਰ ਲੈਂਡਲॉर्ड ਨਾਲ ਡਿਸਪਿਊਟ ਚੱਲ ਰਿਹਾ ਹੋਵੇ ਪ੍ਰੋਪਰਟੀ ਦਾ ਜੀ, ਐਵਿਕਸ਼ਨ ਨੋਟਿਸ ਮਿਲਿਆ ਹੋਵੇ ਜੀ, ਤੇ ਉਹ ਕੋਰਟ 'ਚ ਚਲਾ ਜਾਏ ਤੇ ਟੈਨੈਂਟ ਦੇ ਖਿਲਾਫ ਆ ਜਾਏ, ਤੇ ਅਗਰ ਟੈਨੈਂਟ ਨੇ ਨੈਚੁਰਲਾਈਜੇਸ਼ਨ ਦੀ ਐਪਲੀਕੇਸ਼ਨ ਕਰਨੀ ਹੈ ਤੇ ਕੋਈ ਇਫੈਕਟ ਪੈਗਾ ਉਹਦੇ ਤੇ? ਸਰ ਡਿਪੈਂਡ ਕਰਦਾ, ਜੇ ਉਹ ਕੋਰਟ ਆਰਡਰ ਹੋ ਜਾਵੇ ਤੁਹਾਡੇ ਖਿਲਾਫ ਤੇ ਉਹਦੇ ਵਿੱਚ ਕੋਈ ਹੋਰ ਜੱਜਮੈਂਟ ਹੋਵੇ ਤਾਂ ਫਿਰ ਉਹ ਯੂਜਲੀ ਖਿਲਾਫ ਜਾਂਦੀ ਹੁੰਦੀ, ਜੇ ਪੈਸਿਆਂ ਦਾ ਕੋਈ ਜੱਜਮੈਂਟ ਹੋਵੇ, ਕਾਊਂਟੀ ਕੋਰਟ ਜਿਹਨੂੰ ਜੱਜਮੈਂਟ ਕਹਿੰਦੇ ਆ। ਪਰ ਜੇ ਇਵਿਕਸ਼ਨ ਆਰਡਰ ਹੋਵੇ ਤਾਂ ਫਿਰ ਜ਼ਿਆਦਾ ਕੋਈ ਪ੍ਰੋਬਲਮ ਨਹੀਂ ਹੁੰਦੀ। ਨਹੀਂ, ਉਹ ਜੱਜਮੈਂਟ ਉਹਦੇ ਖਿਲਾਫ ਆਈ ਹੈ ਕਿ ਤੂੰ ਛੱਡਿਆ ਨਹੀਂ, ਪ੍ਰੋਪਰਟੀ ਨਹੀਂ ਛੱਡੀ, ਤੇ ਉਹ ਉਹਦੇ ਖਿਲਾਫ ਸਾਰਾ ਕੁਝ ਚਲਾ ਗਿਆ ਸੀ। ਹੁਣ ਛੱਡ ਦਿੱਤੀ ਪ੍ਰੋਪਰਟੀ? ਹੁਣ ਉਹਨੇ ਛੱਡ ਦਿੱਤੀ। ਫਿਰ ਤਾਂ ਜੱਜਮੈਂਟ ਸੈਟਿਸਫਾਈ ਹੋ ਗਿਆ ਜੀ ਫਿਰ? ਹਾਂਜੀ, ਤੇ ਲੇਕਿਨ ਉਹਨੇ ਅਗਲੇ ਸਾਲ ਪਾਣੀ ਇਹ ਫਿਰ ਤਾਂ ਕੋਈ ਪ੍ਰੋਬਲਮ ਤਾਂ ਨਹੀਂ ਹੋਣੀ ਚਾਹੀਦੀ ਜੀ। ਫਾਈਨ ਤਾਂ ਨਹੀਂ ਪਿਆ ਉਹਨੂੰ ਕੋਈ? ਫਾਈਨ ਵੀ ਪਿਆ ਨਾ। ਕੋਰਟ ਦਾ ਫਾਈਨ ਪਿਆ ਜਾਂ ਰੈਂਟ ਦਾ ਪਿਆ ਫਾਈਨ? ਹਾਂਜੀ, ਸਾਰਾ ਕੁਝ ਪਿਆ। ਓਕੇ, ਕਿਉਂਕਿ ਕੋਰਟ ਦਾ ਫਾਈਨ ਜਿਹੜਾ ਪਿਆ ਹੁੰਦਾ ਜੀ ਉਹ ਰਹਿੰਦਾ ਰਿਕਾਰਡ ਤੇ। ਸਹੀ, ਉਹ 5 ਸਾਲ ਰਹਿੰਦਾ ਜੀ ਰਿਕਾਰਡ ਤੇ। ਉਹਦੇ ਤੇ ਕੋਈ ਇਸ਼ੂ ਹੋ ਸਕਦਾ ਜੀ, ਹੋ ਸਕਦਾ ਇਸ਼ੂ। ਉਹ ਪਹਿਲਾਂ ਜੱਜਮੈਂਟ ਦੇਖਣੀ ਪੈਣੀ ਮੇਰਾ ਵੀਰ। ਉਹ ਕਿਸੇ ਦਿਨ ਆ ਕੇ ਉਹ ਜੱਜਮੈਂਟ ਦਿਖਾ ਦਿਓ ਮੈਨੂੰ, ਮੈਂ ਤੁਹਾਨੂੰ ਦੇਖ ਕੇ ਦੱਸ ਦੇਵਾਂਗਾ ਉਸੇ ਵੇਲੇ ਕਿ ਇਹਦਾ ਕੋਈ ਮੈਨਾ ਹੋਊਗਾ ਜਾਂ ਨਹੀਂ ਨੈਸ਼ਨਲਾਈਜੇਸ਼ਨ ਵਿੱਚ। ਠੀਕ ਹੈ ਸਰ। ਦੂਜਾ ਹੈ ਸੀ ਕਿ ਇੱਕ ਦੋਸਤ ਗਿਆ ਸੀ ਇੱਥੋਂ ਸਪੇਨ, ਓਵਰਸਟੇ ਹੋ ਕੇ ਸਟੂਡੈਂਟ ਆਇਆ ਸੀ। ਠੀਕ ਹੈ। ਉੱਥੇ ਉਹਨੂੰ ਇੱਥੇ ਜੌਬ ਆਫਰ ਹੋਈ ਹੈ ਨਾ, ਉੱਥੇ ਉਹਨੂੰ ਕੋਲ ਲੀਗਲ ਸਟੇਟਸ ਹੈ NHS ਦੇ ਵਿੱਚ। ਕੀ ਉਹ ਆ ਸਕਦਾ ਸਕਿੱਲ ਵਰਕਰ? ਟਰਾਈ ਕਰ ਸਕਦਾ ਜੀ, ਪਰ ਰਿਫਿਊਜ਼ਲ ਦਾ ਗਰਾਊਂਡ ਬਣ ਸਕਦਾ ਉਹਦਾ ਓਵਰਸਟੇ। ਲੇਕਿਨ ਉਹਨੇ ਉਹ ਕਢਵਾਈ ਸੀ ਸਾਰੇ, ਉਹਦੇ ਚ ਉਹਦਾ ਕੋਈ ਬੈਨ ਸ਼ੈਨ ਕੋਈ ਨਹੀਂ ਸੀ, ਬਸ ਇਹੋ ਸੀ ਕਿ ਉਹ ਤਾਂ ਅਗਲਿਆਂ ਨੇ ਹੁਣ ਸਾਰਾ ਪੁੱਛਣਾ ਹੀ ਹੈ ਜੀ। ਜੀ ਹੈ ਨਾ, ਉਹ ਤਾਂ ਦੱਸਣਾ ਪੈਂਦਾ, ਡਿਕਲੇਅਰ ਕਰਨਾ ਪਊਗਾ। ਤੇ ਕੋਈ ਚਾਂਸ ਹੈ ਉਹਨੂੰ ਕੋਈ ਆ ਸਕਦਾ? ਟਰਾਈ ਹੈ ਮੇਰਾ ਵੀ, ਟਰਾਈ ਹੈ। ਜੇ ਹੁਣ ਇਹ ਚੀਜ਼ਾਂ ਲੁਕਾਉਣੀਆਂ ਗੌਰਮੈਂਟ ਤੋਂ ਤਾਂ ਉਹਨਾਂ ਨੇ ਕੱਢ ਲਿਆ ਰਿਕਾਰਡ। ਸਹੀ ਹੈ ਨਾ। ਠੀਕ ਹੈ ਸਰ ਜੀ, ਓਕੇ, ਥੈਂਕ ਯੂ ਤੁਹਾਡਾ। ਤੁਸੀਂ ਬਸ ਆਉਂਦੇ ਰਿਹਾ ਕਰੋ। ਥੈਂਕ ਯੂ ਸਰ, ਥੈਂਕ ਯੂ ਜੀ, ਥੈਂਕ ਯੂ ਜੀ। ਸੋ ਹਾਂਜੀ, ਬਿਹਤਰ ਇਹੀ ਹੈ ਕਿ ਆਪਾਂ ਗੌਰਮੈਂਟ ਤੋਂ ਇਮੀਗ੍ਰੇਸ਼ਨ ਦੇ ਫਾਰਮ 'ਤੇ ਕੁਛ ਨਾ ਲਕੋਈਏ, ਨਹੀਂ ਤਾਂ ਫਿਰ 10 ਸਾਲ ਦਾ ਬੈਨ ਲੱਗਦਾ ਹੈ। ਸੋ ਕਈ ਬਹੁਤਿਆਂ ਦੇ ਬੈਨ ਲੱਗੇ ਹੋ ਇਸ ਚੀਜ਼ ਤੋਂ ਕਿ ਜੀ ਲੁਕਾਉਣ ਨਾਲ ਜਾਂ 2 ਨੰਬਰ ਦੇ ਡਾਕੂਮੈਂਟਸ ਨਾਲ ਜਾਂ ਜੀ ਗਲਤ ਫਾਰਮ ਭਰ ਹੋ ਗਿਆ, ਤਾਂ ਆਪਾਂ ਉਸ ਚੀਜ਼ ਨਾਲ ਹੋਈਏ ਜੀ। ਬੈਟਰ ਇਹੀ ਹੈ ਜੀ। ਮਿੰਟ ਰਹਿ ਗਏ ਤੁਹਾਡੇ ਕੋਲ 6। ਚਲੋ ਜੀ ਕਾਲ ਨਾਲ ਜਾਂਦੇ ਹਾਂ, ਦੇਖਦੇ ਕੌਣ ਹੈ ਲਾਈਨ 'ਤੇ। ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਇੱਕ ਤਾਂ ਭਾਜੀ ਲਾਈਨ ਤੁਹਾਡੀ ਬੜੀ ਬਿਜ਼ੀ ਚੱਲਦੀ। ਮੇਰਾ ਵੀ ਰੀਅਲ ਲਾਈਫ ਵਿੱਚ ਈਵਨ ਮੋਰ ਬਿਜ਼ੀ ਚੱਲਦਾ। ਬਿਜ਼ੀ ਤੁਸੀਂ ਵੀ ਬਹੁਤ ਜ਼ਿਆਦਾ। ਹਾਂਜੀ, ਸਾਹ ਲੈਣ ਨੂੰ ਟਾਈਮ ਨਹੀਂ ਵੀਰੇ। ਹਾਂਜੀ ਮਹਾਰਾਜ ਦੱਸੋ। ਠੀਕ ਹੈ ਜੀ। ਇੱਕ ਭਾਜੀ ਆਪਣੀ ਛੋਟੀ ਜਿਹੀ ਕੰਪਨੀ ਹੈ। ਠੀਕ ਹੈ ਜੀ। 1-2 ਮੁੰਡੇ ਰਿਕਰੂਟ ਕਰੇ ਆਪਾਂ। ਠੀਕ ਹੈ, ਕੰਮ ਕਰਦੇ ਸੀ ਬੱਚੇ ਵਿਚਾਰੇ। ਠੀਕ ਹੈ, ਤੇ ਇੱਕ ਮੁੰਡਾ ਰੀਸੈਂਟਲੀ ਰਿਕਰੂਟ ਕਰਿਆ ਤੇ ਉਹਦਾ ਜਿੱਦਾਂ ਬਈ ਸਟੇਟਸ ਜਾਂ ਈਮੇਲ ਵਗੈਰਾ ਸਾਨੂੰ ਆਈ ਨਾ। ਉਹ ਸਟੂਡੈਂਟ ਸੀਗਾ ਮੁੰਡਾ। ਤੇ ਉਹ ਜਦੋਂ ਅਸੀਂ ਉਹਦਾ BRP ਕੋਡ ਪਾਇਆ, BRP ਨੰਬਰ ਪਾਇਆ, ਉੱਥੇ ਸਟੇਟਸ ਆ ਗਿਆ ਕਿ ਹਾਂਜੀ ਇਹਨੂੰ ਵੀਜ਼ਾ ਮਿਲ ਗਿਆ 5 ਸਾਲ ਦਾ। ਅੱਛਾ। ਠੀਕ ਹੈ, ਤੇ ਉਹ ਅਸੀਂ ਕਿਹਾ ਚਲੋ ਬਹੁਤ ਵਧੀਆ ਕੰਮ ਹੋ ਗਿਆ। ਤੇ BRP ਕਾਰਡ ਉਹਦਾ ਮਤਲਬ ਤੁਸੀਂ ਕਹ ਲਓ ਵੀ 2 ਵੀਕ ਹੋ ਗਏ ਅਜੇ ਤੱਕ ਆਇਆ ਜੀ। ਓਕੇ, ਠੀਕ ਹੈ ਜੀ। ਉਸ ਤੋਂ ਬਾਅਦ ਸਾਨੂੰ ਇੱਕ ਈਮੇਲ ਆ ਗਈ ਕਿ ਇਸ ਮੁੰਡੇ ਦੀ ਤੁਸੀਂ ਜਿਹੜੀ ਆ ਕੋਸਟ ਲੈਟਰ ਵਗੈਰਾ ਜਿਹੜੀ ਤੁਸੀਂ ਇਸ਼ੂ ਕੀਤੀ ਹੈ ਕਿ ਇਹ ਸੈਲਰੀ ਦੇ ਅਕੋਰਡਿੰਗਲੀ ਇਹ ਤਾਂ 4 ਸਾਲ ਦਾ ਹੀ ਇਹਦਾ ਲੱਗਣਾ ਇਹਦਾ। ਰਾਈਟ। ਠੀਕ ਹੈ, ਸਟੂਡੈਂਟ ਮੁੰਡਾ ਇੱਥੇ ਹੀ। ਤੇ ਅਸੀਂ ਕਿਹਾ ਵੀ ਅਸੀਂ ਤਾਂ 5 ਸਾਲ ਦੀ ਉਹਨੇ ਫੀਸ ਫੂਸ ਵੀ ਸਾਰੀ ਕੀਤੀ ਹੈ, ਮਤਲਬ ਉਹ ਕਹਿੰਦੇ 4 ਸਾਲ ਦਾ ਹੀ ਉਹਦਾ ਹੋਣਾ ਚਾਹੀਦਾ, ਤੁਸੀਂ ਰੀ ਇਸ਼ੂ ਕਰੋ ਇਹਦੀ ਕੋਸਟ ਲੈਟਰ। ਠੀਕ ਹੈ, ਇੱਕ ਪਾਸੇ 5 ਸਾਲ ਤੱਕ ਦਾ 28 ਤੱਕ ਉਹਨਾਂ ਨੇ ਵੀਜ਼ਾ ਉੱਥੇ ਸਟੇਟਸ ਤੇ ਅਪਡੇਟ ਹੋ ਗਿਆ। ਤੇ ਦੂਜੇ ਪਾਸੇ ਕਹੀ ਜਾਂਦੇ ਆ ਵੀ ਹਾਂਜੀ ਇਹਦੀ ਕੋਸਟ ਲੈਟਰ ਰੀ ਇਸ਼ੂ ਕਰੋ ਜੀ। ਠੀਕ ਆ, ਹੁਣ ਨਾ ਉਹ ਮੁੰਡਾ ਨੂੰ ਵਿਚਾਰੇ ਨੂੰ ਆਪਾਂ ਅਕਾਊਂਟਸ ਦੇ ਵਿੱਚ ਪਾਉਣ ਜੋਗੇ, ਨਾ ਇੱਧਰ ਜੋਗੇ ਨਾ ਉੱਧਰ ਜੋਗੇ। ਭਾਜੀ ਕਿੱਦਾਂ ਕਰੀਏ ਹੁਣ? ਤੁਸੀਂ ਮੇਰਾ ਵੀ ਜਦ ਤੱਕ ਹੋਮ ਆਫਿਸ ਕਲੀਅਰ ਨਹੀਂ ਕਰਦੇ ਜਦ ਤੱਕ ਨਹੀਂ ਫਿਰ ਤੁਸੀਂ ਕਰ ਸਕਦੇ, ਕਿਉਂ ਜਿਹੜਾ ਸਟੇਟਸ ਜਿਹੜਾ ਇਹ ਆਨਲਾਈਨ ਸਿਸਟਮ ਹੈ ਅਪ ਟੂ ਡੇਟ ਨਹੀਂ ਹੁੰਦਾ ਮੇਰਾ ਵੀ। ਅੱਛਾ ਜੀ। ਕਈ ਮੁੰਡੇ ਤਾਂ ਡਿਪੋਰਟ ਵੀ ਹੋ ਗਏ, ਹਲੇ ਉਹਨਾਂ ਦਾ ਹੀ ਸ਼ੋ ਹੋਈ ਜਾਂਦਾ ਕਿ ਹਾਂ ਰਾਈਟ ਹੈਗਾ। ਸੋ ਇਹ ਰਿਲਾਇਬਲ ਨਹੀਂ ਹੈਗਾ ਟਰੈਕਿੰਗ ਸਿਸਟਮ ਜੋ ਹੈਗਾ। ਜੇ ਤੁਹਾਨੂੰ ਡਾਇਰੈਕਟ ਈਮੇਲ ਆ ਚੁੱਕੀ ਹੋਮ ਆਫਿਸ ਤੋਂ ਤਾਂ ਤੁਹਾਨੂੰ ਉਹਦੇ ਨਾਲ ਹੀ ਚੱਲਣਾ ਚਾਹੀਦਾ। ਕੋਈ ਰੂਲ ਚੇਂਜ ਹੋਇਆ 4 ਸਾਲ 5 ਸਾਲ ਸੈਲਰੀ ਦਾ ਕੋਈ ਹੋਇਆ? ਇਹ ਮੇਰਾ ਵੀਰ ਬੜੇ ਹਿਸਾਬ ਨਾਲ ਲਾਉਣੀ ਪੈਂਦੀ ਹੈ ਇਹ ਜੋ ਹੈਗਾ। ਤੁਹਾਡਾ ਵਕੀਲ ਤੁਹਾਨੂੰ ਜਿਹੜਾ ਮਾਹਿਰ ਵਕੀਲ ਹੈ ਉਹਨੂੰ ਤਾਂ ਪਤਾ ਹੁੰਦਾ ਇਸ ਚੇਂਜਿਸ ਦਾ ਕਿ ਜੀ ਜੋ ਹੋਏ ਆ।
ਸੋ ਉਹ ਤਾਂ ਆਪ ਹੀ ਕੀਤਾ ਸੀ ਭਾਜੀ, ਛੋਟੀ ਜਿਹੀ ਕੰਪਨੀਆਂ ਕਿ ਚੱਲ ਮੁੰਡਿਆਂ ਦਾ ਹੈਗਾ ਸਿਸਟਮ ਜਿਹੜਾ ਲਾ ਦਿੰਦੇ ਆ ਆਪ। ਉਹ ਮੇਰਾ ਵੀਰ ਇਹ ਤਾਂ ਹੁਣ ਉਹ ਗੱਲ ਹੋ ਗਈ ਨਾ ਕਿ ਮੇਰੇ ਛੋਟੇ ਮਾੜਾ ਜਿਹਾ ਗੋਡਾ ਦੁਖਦਾ, ਮੈਨੂੰ ਸੂਈ ਧਾਗਾ ਦਿਓ, ਮੈਂ ਪਾੜ ਕੇ ਦੇਖ ਲੈਂਦਾ, ਆਪਰੇਸ਼ਨ ਜਿਹਾ ਕਰ ਲੈਂਦਾ, ਹੈ ਨਾ। ਇਹ ਤਾਂ ਹੁਣ ਜਿਸ ਕਾ ਕੰਮ ਉਹਨੂੰ ਹੀ ਪਤਾ ਆ। ਠੀਕ ਹਾਂ, ਸੋ ਉਹ ਤੁਸੀਂ ਥੋੜ੍ਹੀ ਇਹਦੇ ਬਾਰੇ ਸਲਾਹ ਲੈ ਲੈਂਦੇ, ਐਕਸਪਰਟ ਦੇਖ ਲੈਂਦੇ, ਆ ਜਾਂਦੇ, ਮੈਂ ਦੇਖ ਕੇ ਦੱਸ ਦੇਣਾ ਸੀ ਵੀਰੇ। ਠੀਕ ਹੈ ਭਾਜੀ, ਮਿਲ ਲੈਂਦਾ। ਓਕੇ ਮੇਰਾ, ਥੈਂਕ ਯੂ ਭਾਜੀ, ਸ਼ੁਕਰੀਆ ਜੀ, ਥੈਂਕ ਯੂ ਜੀ। ਮੈਂ ਤੁਹਾਨੂੰ ਉਦਾਹਰਨ ਦੇ ਦਿੰਦਾ, ਆਹ ਦੇ ਮੇਰੇ ਸਿਰ ਤੇ ਆਹ ਦੀਦਾ ਇੱਥੇ ਕੱਲ ਨਾ ਬੂਟ ਖੋਲਦੇ ਦੇ ਮੈਨੂੰ ਦਿਸਿਆ ਨਹੀਂ, ਮੇਰਾ ਠਾਹ ਕਰਕੇ ਸਿਰ ਲੱਗਾ, ਆਹ ਲਹੂ ਲਹਾਨ ਹੋਇਆ ਪਿਆ ਸੀ ਮੇਰਾ ਸਿਰ, ਹੈ ਨਾ। ਹੁਣ ਜੇ ਮੈਂ ਸੋਚਦਾ ਕੋਈ ਗੱਲ ਨਹੀਂ, ਸਿਰ ਪਾਟਿਆ, ਟਿਸ਼ੂ ਰੱਖ ਕੇ ਹੋਈ ਜਾਣਾ, ਠੀਕ, ਉਹ ਤਾਂ ਵੀ ਹੋ ਹੀ ਸਕਦਾ ਸੀਗਾ, ਹੈ ਨਾ। ਪਰ ਫਰਕ ਤਾਂ ਬਣਦਾ ਸੀ ਕਿ ਜੀ ਲੋਹੇ ਨਾਲ ਲੱਗਾ ਹੈ ਕਿ ਆਪਾਂ ਡਾਕਟਰ ਦੇ ਜਾਈਏ, ਟੈਟਨਸ ਦਾ ਚੈੱਕ ਕਰੀਏ, ਤਾਂ ਹੀ ਆਪਾਂ ਸੇਫ ਰਵਾਂਗੇ। ਤੇ ਜਿਹਦਾ ਕੰਮ ਉਹਨੂੰ ਹੁਣ ਸੀਗਾ ਤਾਂ ਸੂਈ ਧਾਗਾ ਕੈਂਚੀ ਤੇ ਘਰ ਵੀ ਹੈਗਾ, ਹੈ ਨਾ। ਸੋ ਉਹਦੇ ਵਿੱਚ ਮੈਂ ਆਪ ਹੀ ਕਰਨ ਲੱਗ ਜਾਂਦਾ, ਫਿਰ ਕੰਮ ਖਰਾਬ ਹੀ ਹੋਣਾ ਸੀ। ਸੋ ਜਿਹਦਾ ਕੰਮ ਹੁੰਦਾ ਉਹਨੂੰ ਹੀ ਸੱਜਦਾ ਹੁੰਦਾ, ਐਕਸਪਰਟ ਰੀਜ਼ਨ ਲਈ ਬਣਿਆ ਹੁੰਦੇ ਆ, ਉਹਨਾਂ ਕੋਲ ਜਾਓ ਜੀ, ਆਪਣਾ ਕੰਮ ਕਰਾਓ, ਤਾਂ ਫਿਰ ਪੰਗੇ ਨਹੀਂ ਪੈਂਦੇ ਇੱਦਾਂ। ਚਲੋ, ਤਾਂ ਮੇਰੇ ਖਿਆਲ ਨਾਲ ਜੀ ਹੁਣ ਮਿੰਟ 2 ਰਹਿ ਗਏ ਆ, ਤਾਂ ਆਪਾਂ ਸ਼ੋਅ ਬੰਦ ਕਰੀਏ। ਬੜੀ ਚੰਗਾ ਲੱਗਾ ਤੁਹਾਡੇ ਨਾਲ ਜੀ ਗੱਲ ਕਰਕੇ। ਕਾਲਰ ਤਾਂ ਨਹੀਂ ਲੈ ਹੋਣੇ ਸਰ। ਸੋ ਆਪਾਂ ਹੁਣ ਕਹਿ ਤਾਂ ਲੋਕਾਂ ਨੂੰ ਬੜਾ ਲੇਟ ਚੇਤਾ ਆਉਂਦਾ ਕਿ ਭਾਜੀ ਨੂੰ ਫੋਨ ਲਾ ਲਈਏ ਜਦੋਂ ਮਿੰਟ ਰਹਿ ਗਏ ਹੁੰਦੇ। ਜਦੋਂ ਮੈਂ ਪਹਿਲਾਂ ਹੀ ਕਿਹਾ ਸੀ ਅੱਧਾ ਘੰਟਾ ਹੈਗਾ, ਉਹਦੇ ਲੋਕ ਲਾਉਂਦੇ ਨਹੀਂ। ਚਲੋ ਅਗਲੇ ਹਫ਼ਤੇ ਸਹੀ। ਭਾਜੀ ਕਿਹੜਾ ਇੱਥੇ ਨਹੀਂ, 2007 ਦਾ ਇੱਥੇ ਹੀ ਆ ਭਾਜੀ। ਹਾਂਜੀ, ਇੰਨੇ ਸਾਲ ਹੋ ਗਏ ਜੀ ਭਾਜੀ ਨੂੰ, 16 ਸਾਲ ਹੋ ਗਏ, ਅਤੇ ਕੋਈ ਗੱਲ ਨਹੀਂ, ਹਲੇ 4-5 ਤਾਂ ਹੋਊਗੇ ਹੋਰ। ਅਤੇ ਅਗਲੇ ਹਫ਼ਤੇ ਮਿਲਾਂਗੇ। ਇੱਦਾਂ ਬਹੁਤ ਚਿਰ ਹੋ ਗਿਆ ਫੋਨ ਕਾਲ ਲਾਏ ਨੂੰ, ਤਾਂ ਚਲੋ ਅੱਛਾ ਲੱਗਾ ਅੱਜ। ਸੋ ਇੰਨਾ ਹੀ ਬਹੁਤ ਸੀ ਜੀ। ਹੁਣ ਦੇਖਾਂਗੇ ਜੀ, ਰਵਾਂਡਾ ਦਾ ਤਾਂ ਹੋ ਗਿਆ ਹੋਲਡ 'ਤੇ ਸਾਰਾ ਕੁਛ, ਅਤੇ ਬਾਕੀ ਦੇਖਾਂਗੇ ਜੀ ਕਿ ਹੁਣ ਕੀ ਨਿਕਲਦਾ ਕੀ ਨਹੀਂ, ਅਤੇ ਕੱਟਾ ਕੱਟੀ ਇਹਨਾਂ ਦਾ ਅਤੇ ਲੱਗਿਓ। ਬਾਕੀ ਇਲੈਕਸ਼ਨ ਵੀ ਹੋਣੀ ਨੈਕਸਟ ਈਅਰ। ਇਲੈਕਸ਼ਨ ਜੇ ਪਾਰਟੀ ਬਦਲੀ ਤਾਂ ਫਿਰ ਕਾਨੂੰਨ ਕਾਫੀ ਬਦਲ ਸਕਦੇ ਆ ਨੈਕਸਟ ਈਅਰ। ਸੋ ਉਹਦੇ ਲਈ ਆਪਾਂ ਲੁੱਕ ਆਊਟ ਕਰੀਏ। ਪਰ ਹੋਣੀ ਨੈਕਸਟ ਈਅਰ ਇਲੈਕਸ਼ਨ ਐਂਡ ਤੱਕ ਹੀ ਆ, ਅਕਤੂਬਰ ਨਵੰਬਰ ਤੱਕ। ਇਹਨਾਂ ਨੇ ਪਹਿਲਾਂ ਨਹੀਂ ਹੋਲਡ ਕਰਨੀ, ਸੋ ਇਹਨਾਂ ਨੇ ਐਨ ਲੇਟ ਜਿੰਨੀ ਹੁੰਦੀ ਆ ਉੱਥੇ ਤੱਕ ਹੋਲਡ ਕਰਨੀ ਇਹਨਾਂ ਨੇ। ਤਾਂ ਉਹਦੇ ਵਿੱਚ ਵੀ ਫਿਰ ਕਾਨੂੰਨ ਬਦਲਣ ਦੀ ਸੰਭਾਵਨਾ ਹੈਗੀ। ਜੇ ਸਰਕਾਰ ਹੀ ਬਦਲ ਗਈ ਤਾਂ ਪਾਰਟੀ ਬਦਲ ਗਈ। ਸੋ ਯੂ ਨੈਵਰ ਨੋ ਕਿ ਜੀ ਕੀ ਹੋਊਗਾ ਜਾਂ ਨਹੀਂ। ਇਹ ਤਾਂ ਇਮੀਗ੍ਰੇਸ਼ਨ ਹੈ ਜੀ, ਆਪਣੇ ਹਫ਼ਤੇ 'ਚ ਕਾਨੂੰਨ ਬਦਲ ਸਕਦੇ, ਦਿਹਾੜੀ ਨੂੰ ਬਦਲ ਸਕਦੇ ਆ। ਅੱਜ ਰਾਤ ਇਹ ਜੇ ਚਾਹੁਣ ਮੀਟਿੰਗ ਕਰਕੇ ਸੋਮਵਾਰ ਨੂੰ ਕਾਨੂੰਨ ਬਦਲ ਸਕਦੇ ਆ। ਇੱਕ ਇੱਦਾਂ ਦੀ ਜੋ ਹੈਗੀ ਆ ਫੀਲਡ ਹੈਗੀ ਆ। ਅਤੇ ਤਾਂ ਹੀ ਸਾਨੂੰ ਵੀ ਐਵਰੀ ਡੇ ਅਹਿਤਿਆਤ ਕਰਨਾ ਪੈਂਦਾ। ਐਵਰੀ ਡੇ ਕੰਪਿਊਟਰਾਂ 'ਤੇ ਬੈਠਾ ਹੁੰਦਾ ਮੈਂ, ਸਕਰੀਨ ਤਾਂ ਹੀ ਦੇਖਦਾ ਰਹਿੰਦਾ ਕਿ ਜੀ ਕਿਹੜਾ ਬਦਲ ਗਿਆ ਕਿਹੜਾ ਨਹੀਂ, ਇਹ ਕੋਈ ਕਾਨੂੰਨ ਤਾਂ ਨਹੀਂ ਬਦਲ ਗਿਆ। ਚਲੋ ਜੀ, ਇੰਨਾ ਹੀ ਬਹੁਤ ਸੀ ਅੱਜ। ਮੈਂ ਨਾਲ ਇਹ ਗੱਲ ਕਰਨੀ, ਮੈਂ ਦਫ਼ਤਰ ਹੀ ਬੈਠਾ ਹੁੰਦਾ, ਬ੍ਰੈਂਟਫੋਰਡ ਬੈਠਾ ਹੁੰਦਾ ਹੰਸਲੋ ਦੇ ਕੋਲ, ਅਤੇ ਬੁੱਧਵਾਰੀ ਮੈਂ ਬਰਮਿੰਘਮ ਹੁੰਦਾ। ਆ ਕੇ ਤੁਸੀਂ ਮਿਲ ਸਕਦੇ ਆ ਅਤੇ ਟਾਈਮ ਲੈ ਸਕਦੇ, ਫੋਨ 'ਤੇ ਵੀ ਗੱਲ ਕਰ ਸਕਦੇ, ਫੋਨ 'ਤੇ ਵੀ ਟਾਈਮ ਅਰੇਂਜ ਕਰ ਦਿੰਦੇ ਅੱਜ ਕੱਲ੍ਹ। ਸੋ ਉਹ ਵੀ ਅਰੇਂਜ ਹੋ ਜਾਂਦਾ। ਚਲੋ ਜੀ, ਫਿਲਹਾਲ ਅੱਜ ਇੰਨਾ ਹੀ।